जस्टी देख रहे हो, मैं के पी सिंह टू द पॉइंट विद तुहाडा साहब का स्वागत करते हैं। जम्मू कश्मीर दे विच जिहो जी साजिश है सरहद पार तो रची जा रही है, वह जी साजिश पंजाब विच भी रची जा सकती है, रची जा रही है। ये पंजाब पुलिस ने शक प्रगटाया। ड्रोन के जरिए एक साजिश का खुलासा किया गया, टिफिन बंब का 7 थैलियां दे विच आई डी, 5 हैंड ग्रेनेड, इस तों अलावा होर धमाका के समगरी है जी आर डी एक्स वगैरह वो बरामद किए गए, डेटोनेटर बरामद किए गए हैं। तो डी जी पी साहब ने प्रेस कॉन्फ्रेंस करके सारे खुलासे किए हैं। तो जिहड़ा पिंड दे साबका सरपंच ने सारा कुछ दस्सिया तो ड्रोन बारे, तो उस ड्रोन की साजिश का खुलासा पंजाब पुलिस के वड्डे अफसर ने किया है। तो असी एक सवाल पुछांगे, सरहद पार तो किहड़ी साजिश? सुन लिया, डायरेक्टर जनरल ऑफ पुलिस ने क्या किया? टिफिन बॉक्स, इट हैज बीन अ एंटायर आईईडी, अ बॉम्ब हैज बीन क्रिएटेड इन अ प्लास्टिक टिफिन बॉक्स, इट्स अ डबल डेकर टिफिन बॉक्स। सो दिस वाज रिकवर्ड लास्ट इवनिंग करीब 6:15 कल शामी इन अमृतसर, एंड दिस वाज इन विलेज, दिस वाज इन विलेज नियर विलेज डालेके एंड लपोके थाने दे विच। So when it was opened, there was one tiffin box. As I mentioned, there were 5 hand grenades and there were 100 rounds of 9mm pistol. So we have called the NSG team. We have called the NSG team, which is presently looking into that. So this IED was jada tiffin box ga onu, it was properly kept in safe custody by digging a pit and all that, because we suspected ki it could go off. So there is a printed circuit board also, ek printed circuit board PCB bhi ode vich box jo milya, which can be used as a receiver je tusi remotely uno activate karna hoye bomb nu. So for remote activation of the IED, I mean, you can by a command mechanism, je tusi phone de through ya kuch. So there is you know, a sender and a receiver if you want to send a signal. There is a lot of pressure on outfits which are and anti-national elements, militant elements operating in Punjab, operating in India, pressure on them from across the border to carry out some terrorist actions. There's a lot of pressure to do something before Independence Day, this 15th August. Wo bhi kafi zyada pressure notice aaya hai. So lot of such activity has come to notice of our in Punjab, of the Punjab police, also of the central organizations, central agencies which are involved in this counter terrorism effort. ਵੱਡਾ ਸਵਾਲ ਇਸ ਡਿਬੇਟ ਦੇ ਵਿੱਚ ਅਸੀਂ ਇਹ ਪੁੱਛਾਂਗੇ, ਪੰਜਾਬ ਦੀ ਸ਼ਾਂਤੀ ਨੂੰ ਲਾਂਭ ਬੁਲਾਉਣ ਵਾਲੀ ਸਾਜਿਸ਼ ਵਿਰੁੱਧ ਕਿਹੜੇ ਅਲਰਟ ਦੀ ਲੋੜ ਹੈ? ਇਸ ਸਵਾਲ ਤੇ ਬਹਿਸ ਹੋਵੇਗੀ, ਪੈਨਲ ਸਾਡਾ ਮੌਜੂਦ ਹੈ, ਉਹਨਾਂ ਦਾ ਤਾਰਫ ਕਰਾਉਣਾ ਫਟਾਫਟ ਤੇ ਉਸ ਤੋਂ ਬਾਅਦ ਡਿਬੇਟ ਸ਼ੁਰੂ ਕਰਦੇ ਹਾਂ। ਰਾਜੂ ਵਿਲੀਅਮ ਸੀਨੀਅਰ ਜਰਨਲਿਸਟ ਨੇ, ਰਾਜੂ ਵਿਲੀਅਮ ਹਰਾਂ ਦਾ ਲੰਬਾ ਤਜਰਬਾ, ਤਕਰੀਬਨ 3 ਦਹਾਕਿਆਂ ਤੋਂ ਵੱਧ ਦਾ ਤਜਰਬਾ ਇਹਨਾਂ ਦੇ, ਅੰਗਰੇਜ਼ੀ ਅਖਬਾਰ ਵਿੱਚ ਵੀ ਇਹਨਾਂ ਨੇ ਕੰਮ ਕੀਤਾ, ਇਸ ਤੋਂ ਇਲਾਵਾ ਜਿਹੜਾ ਤਹਿਲਕਾ ਏਜੰਸੀ ਆ ਉਹਦੇ ਵਿੱਚ ਵੀ ਇਹਨਾਂ ਨੇ ਕੰਮ ਕੀਤਾ, ਅਤੇ ਪੰਜਾਬ ਪੁਲਿਸ ਦੇ ਸੋਰਸਸ ਦੇ ਨਾਲ ਇਹਨਾਂ ਦੀ ਚੰਗੀ ਪਕੜ ਹੈਗੀ ਆ, ਅਤੇ ਇਸ ਕਰਕੇ ਇਹਨਾਂ ਨੂੰ ਸੱਦਿਆ। ਰਾਜੂ ਵਿਲੀਅਮ, ਤੁਹਾਡਾ ਬਹੁਤ ਸਵਾਗਤ ਹੈ। ਐਸ ਐਸ ਚੰਨੀ, ਭਾਰਤੀ ਜਨਤਾ ਪਾਰਟੀ ਸਪੋਕਸਪਰਸਨ ਹੈ, ਇਹ ਬੜੇ ਉੱਚ ਅਹੁਦਿਆਂ 'ਤੇ ਰਹੇ ਆ, ਸਾਬਕਾ ਆਈ ਐਸ ਅਫਸਰ ਨੇ। ਚੰਨੀ ਸਾਹਿਬ, ਤੁਹਾਡਾ ਬਹੁਤ ਸਵਾਗਤ ਹੈ। ਪ੍ਰਿਤਪਾਲ ਸਿੰਘ ਬਲੀਵਾਲ, ਕਾਂਗਰਸ ਸਪੋਕਸਪਰਸਨ ਹੈ, ਬਲੀਵਾਲ ਜੀ ਤੁਹਾਡਾ ਬਹੁਤ ਸਵਾਗਤ ਹੈ। ਅਸ਼ਵਨੀ ਸਿੰਘ ਕਲੇਰ, ਸ਼੍ਰੋਮਣੀ ਅਕਾਲੀ ਦਲ ਦਾ ਸਪੋਕਸਪਰਸਨ ਹੈ, ਕਲੇਰ ਸਾਹਿਬ ਤੁਹਾਡਾ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਵਾਲ ਰਾਜੂ ਵਿਲੀਅਮ ਤੁਹਾਨੂੰ ਕਰਨਾ ਚਾਹੂੰਗਾ। ਰਾਜੂ ਵਿਲੀਅਮ, ਜੋ ਡੀ ਜੀ ਪੀ ਸਾਹਿਬ ਨੇ ਕਿਹਾ, ਇਸ ਤੋਂ ਕਿਹੜਾ ਅੰਦਾਜ਼ਾ ਲਗਾਇਆ ਜਾਵੇ ਕਿ ਪੰਜਾਬ ਨੂੰ ਦਹਿਲਾਉਣ ਦੀ ਸਾਜਿਸ਼ ਹੈ ਜਿਹੜੀ, ਉਸ ਦਾ ਪਰਦਾਫਾਸ਼ ਕਹਿੰਦੇ ਅਸੀਂ ਕਰ ਦਿੱਤਾ, ਤੁਸੀਂ ਆਪਦੇ ਐਕਸਪੀਰੀਅੰਸ ਤੋਂ ਕੀ ਸੋਚਦੇ ਹੋ ਕਿ 15 ਅਗਸਤ ਦੇ ਨੇੜੇ ਪੰਜਾਬ ਦੇ ਵਿੱਚ ਇਹੋ ਜਿਹੀ ਘਟਨਾ ਸਾਹਮਣੇ ਆਉਂਦੀ ਹੈ ਜਿਹੜੀ ਨਾਕਾਮ ਕਰ ਦਿੱਤੀ ਜਾਂਦੀ ਹੈ? ਰਾਜੂ ਵਿਲੀਅਮ, ਇੱਕ ਪੱਤਰਕਾਰ ਕੀ ਸੋਚਦਾ? ਦੇਖੋ, ਸਵਾਲ ਇਹ ਨਹੀਂ ਹੈਗਾ ਕਿ 15 ਅਗਸਤ ਦੇ ਨੇੜੇ ਹੈ ਜਾਂ 15 ਅਗਸਤ ਤੋਂ ਦੂਰ ਹੈ ਜੀ। ਇੱਕ ਪਰਸਪੈਕਟਿਵ 'ਚ ਰੱਖ ਕੇ ਦੇਖੀਏ ਤੇ ਪੰਜਾਬ 'ਚ ਇੱਦਾਂ ਹੁੰਦਾ ਆ ਰਿਹਾ, ਉਹ ਕਿਸੇ ਵੀ ਬਾਰਡਰ ਸਟੇਟ ਦੇ ਜਿਹੜੀ ਹੈਗੀ ਇੰਟਰਨੈਸ਼ਨਲ ਬਾਰਡਰ ਨਾਲ ਲੱਗਦੀ ਹੈ, ਔਰ ਖਾਸ ਕਰਕੇ ਪੰਜਾਬ, ਕਿਉਂਕਿ ਜ਼ਿਆਦਾ ਜਿਹੜੀ ਹੈਗੀ ਹੈ ਸ਼ਰਾਰਤ ਜਿਹੜੀ ਹੈ, ਇਹ ਇੱਕ ਗਲੋਬਲੀ ਜਾਣਿਆ ਜਾਣ ਵਾਲਾ ਤੱਤ ਹੈਗਾ ਕਿ ਅਕਰੋਸ ਦਾ ਬਾਰਡਰ ਜਿਹੜਾ ਇਹ ਚੱਲਦਾ ਰਹਿੰਦਾ। ਇਹ ਕਹਿੰਦੇ ਹੋਏਗਾ ਕਿ ਹੁਣ ਇਹਨਾਂ ਦਾ ਕਹਿਣਾ ਕਿ ਪਰਦਾਫਾਸ਼, ਮੈਨੂੰ ਲੱਗਦਾ ਹੈਗਾ ਕਿ ਜਿਹੜੀ ਚੀਜ਼ ਲਗਾਤਾਰ ਵਾਪਰ ਰਹੀ ਹੈ, ਇਹ ਜਿਹੜਾ ਜਿਸ ਇਹਨਾਂ ਨੇ ਟਿਫਨ ਬੰਬ ਦਾ ਖੁਲਾਸਾ ਕੀਤਾ ਹੈਗਾ ਜੀ ਕਿ ਡਰੋਨ ਦੇ ਰਾਹੀਂ ਆਇਆ ਹੈਗਾ, ਇਹ ਕੋਈ ਮੋਡਸ ਅਪਰੈਂਡਾਈ ਤਾਂ ਡਿਫਰੈਂਟ ਹੋ ਸਕਦੀ ਹੈ, ਲੇਕਿਨ ਉਹਦੇ ਪਿੱਛੇ ਜਿਹੜੀ ਨੀਤੀ ਹੈਗੀ ਹੈ ਫਰੋਮ ਅਕਰੋਸ ਦਾ ਬਾਰਡਰ, ਉਹ ਸੇਮ ਹੀ ਹੈਗੀ ਹੈ। ਤਾਂ ਉਹ ਕਈ ਵਾਰੀ ਐਂ ਹੁੰਦਾ ਕਿ ਸਾਡੇ ਕੋਈ ਸਾਡੇ ਵਾਲੇ ਪਾਸਿਓਂ ਜਾਂ ਉਹਨਾਂ ਵਾਲੇ ਪਾਸਿਓਂ ਕਿਤੋਂ ਵੀ ਕਿਸੇ ਆਪਾਂ
ਕਿਸੇ ਇਵੈਂਟ ਦੇ ਨਾਲ ਜੋੜ ਕੇ ਵੇਖਦੇ ਆ ਤਾਂ ਉਹਦਾ ਜਿਹੜਾ ਹੈਗਾ ਵੱਧ ਜਾਂਦਾ ਹੈ, ਉਹਦਾ ਮਹੱਤਵ ਜਿਹੜਾ ਵੱਧ ਜਾਂਦਾ ਹੈਗਾ। ਇਹਦੇ ਵਿੱਚ ਤੁਸੀਂ ਜੇ ਦੇਖਿਆ ਹੋਵੇ ਕਿ ਇਹਨਾਂ ਨੇ ਡੀਜੀਪੀ ਸਾਹਿਬ ਨੇ ਪ੍ਰੈਸ ਕਾਨਫਰੰਸ 'ਚ ਗੱਲ ਕਹੀ ਹੈਗੀ ਹੈ ਕਿ ਇਹ ਜਿਹੜਾ ਹੈਗਾ ਪੰਜਾਬ ਦੇ ਵਿੱਚ ਬੜੇ ਦੇਰ ਤੋਂ ਚੱਲਦਾ ਰਿਹਾ। 2015 ਤੋਂ ਜਿਹੜਾ ਉਹਨਾਂ ਨੇ ਕਿਹਾ ਕਿ ਜਿਹੜਾ ਪ੍ਰੈਜ਼ੈਂਟ ਅੱਤਵਾਦ ਦਾ ਜਿਹੜਾ ਫੇਜ਼ ਹੈਗਾ ਉਹ ਦੀਨਾਨਗਰ ਦਾ ਜਿਹੜਾ ਪੁਲਿਸ ਜਿਹੜਾ ਸਟੇਸ਼ਨ ਸੀ ਅਟੈਕ 2015 ਤੋਂ ਸ਼ੁਰੂ ਹੁੰਦਾ ਹੈ। ਉਦੋਂ ਬਾਅਦ ਉਹਨਾਂ ਨੇ ਕਿਹਾ ਜੀ ਕਿ ਉਦੋਂ ਬਾਅਦ ਉਹਨਾਂ ਨੇ ਪਠਾਨਕੋਟ ਏਅਰਬੇਸ ਦਾ ਹਵਾਲਾ ਦਿੱਤਾ ਹੈ, ਟਾਰਗੇਟ ਕਿਲਿੰਗਸ ਦਾ ਹਵਾਲਾ ਦਿੱਤਾ ਹੈ, ਫਿਰ ਸਪੈਸ਼ਲੀ ਉਹਨਾਂ ਨੇ ਟੈਰਰਿਸਟ ਹਾਰਡਵੇਅਰ ਦੀ ਗੱਲ ਕੀਤੀ ਹੈਗੀ ਹੈ। ਇਹਦੇ ਵਿੱਚ ਜਿਹੜਾ ਟੈਰਰਿਸਟ ਹਾਰਡਵੇਅਰ ਹੈਗਾ ਉਹਦੀ ਬਰਾਮਦਗੀ ਹੈਗੀ ਹੈ, ਤੇ ਮੈਨੂੰ ਨਹੀਂ ਲੱਗਦਾ ਹੈਗਾ ਕਿ ਵੀ ਇਹ ਕੋਈ ਇਹੋ ਜਿਹੀ ਗੱਲ ਹੈਗੀ ਹੈ। ਔਰ ਸਾਡੀਆਂ ਜਿਹੜੀਆਂ ਸਿਕਿਉਰਿਟੀ ਏਜੰਸੀਜ਼ ਹੈ, ਪੁਲਿਸ ਹੈ, ਇਹਨਾਂ ਨੂੰ ਆਪਣੀ ਕਾਊਂਟਰ ਇੰਟੈਲੀਜੈਂਸ ਹੈ, ਉਹਨੂੰ ਲਗਾਤਾਰ ਇਹਨਾਂ ਨੂੰ ਹੁਸ਼ਿਆਰ ਰੱਖਣ ਦੀ ਲੋੜ ਹੈਗੀ ਹੈ। ਔਰ ਇਹ ਇੱਕ ਲਗਾਤਾਰ ਚੱਲਣ ਵਾਲਾ ਫਲੋਮਨਾ ਹੈ, ਕੋਈ ਨਵੀਂ ਗੱਲ ਨਹੀਂ ਤੇ ਨਾ ਰੁਕਣ ਵਾਲੀ ਗੱਲ ਹੈਗੀ ਹੈ। ਮੈਨੂੰ ਕੋਈ ਇਹਦੇ 'ਚ ਬਾਹਲਾ ਇਹੋ ਜਿਹਾ ਨਹੀਂ ਲੱਗਦਾ ਗਾ ਕਿ ਇਹੋ ਜਿਹੀ ਕੋਈ ਨਵੀਂ ਗੱਲ ਹੋ ਗਈ ਹੈ ਜਿਹਦੇ 'ਚ ਬਹੁਤ ਸਾਨੂੰ ਦਹਿਲ ਜਾਣਾ ਚਾਹੀਦਾ ਹੈਗਾ। ਰਾਜੀ ਵਿਲੀਅਮ, ਜਿਹੜੀ ਗੱਲ ਤੁਸੀਂ ਕਹਿ ਰਹੇ ਹੋ ਕਿ ਇਹ ਲਗਾਤਾਰ ਇਹੋ ਜਿਹਾ ਵਰਤਾਰਾ ਜਿਹੜਾ ਸਾਡੇ ਸਾਹਮਣੇ ਆਉਂਦਾ ਪਿਆ, ਮੈਂ ਸਵਾਲ ਇਸ ਕਰਕੇ ਕਰ ਰਿਹਾ ਸੀਗਾ, ਪੰਜਾਬ ਦੇ ਮੁੱਖ ਮੰਤਰੀ ਜਿਹੜੇ ਕਿ ਸੂਬੇ ਦੇ ਗ੍ਰਹਿ ਮੰਤਰੀ ਵੀ ਹੈ, ਉਹ ਲਗਾਤਾਰ ਇਸ਼ਾਰਾ ਕਰਦੇ ਆ ਜਦੋਂ ਕੇਂਦਰ ਸਰਕਾਰ ਨੂੰ ਚਿੱਠੀਆਂ ਵੀ ਲਿਖਦੇ ਆ ਜਾਂ ਮਿਲ ਕੇ ਆਉਂਦੇ ਆ, ਉਦੋਂ ਇਹ ਕਹਿੰਦੇ ਆ ਕਿ ਪੰਜਾਬ ਬਾਰਡਰ ਸਟੇਟ ਹੈ, ਇੱਥੇ ਅਸ਼ਾਂਤੀ ਹੋ ਸਕਦੀ ਹੈ, ਉਹਨਾਂ ਨਾਲ ਰਿਲੇਟ ਕਰਨਾ ਚਾਹੁੰਦੇ ਹੋ ਤੁਸੀਂ ਇਸ ਸਾਰੀ ਘਟਨਾ ਜਾਂ ਨਹੀਂ? ਰਾਜੂ ਵਿਲੀਅਮ, ਦੇਖੋ ਇਹ ਮੈਂ ਪਹਿਲਾਂ ਕਿਹਾ ਕਿ ਇਹ ਲਗਾਤਾਰਤਾ ਦੇ ਵਿੱਚ ਹੋ ਰਿਹਾ ਹੈਗਾ, ਬਾਰਡਰ ਸਟੇਟ ਹੈਗੀ ਹੈ ਔਰ ਇੱਥੇ ਇਤਿਹਾਸ ਹੈਗਾ ਕਿ ਇਸ ਤਰ੍ਹਾਂ ਹੁੰਦਾ ਰਿਹਾ ਹੈਗਾ ਪਹਿਲਾਂ। ਔਰ ਇਹਦੇ ਲਈ ਬੜਾ ਬਤੌਰ ਮੁੱਖ ਮੰਤਰੀ ਬਾਰਡਰ ਸਟੇਟ ਦੇ ਉਹਨਾਂ ਦਾ ਬਣਦਾ ਹੈਗਾ, ਦੱਸਣਾ ਵੀ ਬਣਦਾ ਹੈਗਾ, ਉੱਥੇ ਵੀ ਬਣਦਾ ਹੈਗਾ ਆਪਣੇ ਕੇਂਦਰ ਨੂੰ, ਕਿਉਂਕਿ ਇਹਦੇ 'ਚ ਨੈਸ਼ਨਲ ਸਿਕਿਉਰਿਟੀ, ਇੰਟਰਨਲ ਸਿਕਿਉਰਿਟੀ ਤੇ ਨੈਸ਼ਨਲ ਸਿਕਿਉਰਿਟੀ ਦੋਵੇਂ ਜਿਹੜੇ ਫਿਕਰ ਹੈਗੀਆਂ, ਚਿੰਤਾਵਾਂ ਹੈਗੀਆਂ, ਉਹ ਆਪਸ ਦੇ ਵਿੱਚ ਇੰਟਰਮਿਕਸ ਹੈਗੀਆਂ, ਉਹਨਾਂ ਦਾ ਇਹ ਕਹਿਣਾ ਬਿਲਕੁਲ ਜਾਇਜ਼ ਹੈਗਾ। ਦੂਸਰੀ ਗੱਲ ਇਹ ਹੈਗੀ ਹੈ ਕਿ ਬਈ ਜੇ ਇਸ ਤਰ੍ਹਾਂ ਦੀ ਕੋਈ ਚੀਜ਼ ਵਾਪਰਦੀ ਹੈਗੀ ਹੈ ਤਾਂ ਲੋਕਾਂ ਨੂੰ ਵੀ ਦੱਸਣਾ ਜਿਹੜਾ ਹੈਗਾ, ਕਿਉਂਕਿ ਦੇਖੋ ਜਿਹੜਾ ਜਿਹੜਾ ਪੂਰੀ ਦੁਨੀਆਂ 'ਚ ਦੇਖੋ ਕਿ ਜਿੱਥੇ ਵੀ ਅੱਤਵਾਦ ਦਾ ਜਿਹੜਾ ਹੈਗਾ ਇਸ ਵੇਲੇ ਮਤਲਬ ਵਿਕਟਮ ਨੇ ਕੰਟਰੀਜ਼ ਜਿਹੜੇ ਆ, ਉੱਥੇ ਲੋਕਾਂ ਨੂੰ ਵੀ ਉਹ ਜਾਗਰਤ ਕਰਦੇ ਨੇ। ਇਹਦੇ 'ਚ ਵੀ ਡੀਜੀਪੀ ਨੇ ਕਿਹਾ ਹੈਗਾ ਕਿ ਜੀ ਉਹ ਲੋਕਾਂ ਨੂੰ ਵੀ ਦੱਸਣਾ ਚਾਹੀਦਾ ਹੈਗਾ ਤਾਂ ਕਿ ਉਹ ਆਪਣਾ ਕੁਛ ਬਚਾ ਕਰ ਸਕਣ। ਤੇ ਮੇਰਾ ਖਿਆਲ ਹੈਗਾ ਕਿ ਵੀ ਇਹ ਜਿਹੜੀ ਚੀਜ਼ ਹੈਗੀ ਹੈ ਇਹ ਕੋਈ ਗਲਤ ਗੱਲ ਨਹੀਂ ਹੈਗੀ ਜੀ, ਉਹਨਾਂ ਨੇ ਸੀਐਮ ਨੇ ਦੱਸਿਆ ਹੈਗਾ। ਪਰ ਕਈ ਵਾਰੀ ਜਿਵੇਂ ਪਹਿਲਾਂ ਕਿਹਾ ਹੈਗਾ ਕਿ ਬਹੁਤ ਵਾਰੀ ਹੁੰਦਾ ਕਿ ਜਦੋਂ ਕਿਸੇ ਕਿਸੇ ਕੋਈ ਮੌਕੇ ਦੇ ਕਿਸੇ ਮਾਹੌਲ ਦਾ, ਜਿਵੇਂ ਹੁਣ ਆਪਣੇ ਚੋਣਾਂ ਨਜ਼ਦੀਕ ਆ ਰਹੀਆਂ ਹੈਗੀਆਂ, ਉਦੋਂ ਜਦੋਂ ਕੋਈ ਇਹੋ ਜਿਹੀ ਗੱਲ ਵਾਪਰਦੀ ਹੈਗੀ ਹੈ ਤਾਂ ਕੁਦਰਤੀ ਤੌਰ ਤੇ ਉਹਦੇ ਅਰਥ ਕੱਢੇ ਜਾਂਦੇ ਹੈਗੇ। ਠੀਕ ਹੈ, ਔਰ ਸਾਰੇ ਸਟੇਕ ਹੋਲਡਰ, ਚਾਹੇ ਸਰਕਾਰ ਹੈ ਚਾਹੇ ਪੁਲਿਸ ਹੈ ਚਾਹੇ ਹੋਰ ਵੀ ਪਾਰਟੀਆਂ, ਇੱਕ ਸਵਾਲ ਦਾ ਹੋਰ ਜਵਾਬ, ਰਾਜੀ ਵਿਲੀਅਮ ਇੱਕ ਸਵਾਲ ਦਾ ਹੋਰ ਜਵਾਬ ਦੇ ਦਿਓ, ਫਿਰ ਉਸ ਤੋਂ ਬਾਅਦ ਬਾਕੀ ਮਹਿਮਾਨਾਂ ਕੋਲ ਜਾਣਾ। ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਡਰੋਨ ਵਾਲੀ ਸਾਜ਼ਿਸ਼ ਰਚੀ ਜਾ ਰਹੀ ਹੈ, ਉਹਦੇ ਨਾਲ ਇਸ ਨੂੰ ਜੋੜ ਕੇ ਦੇਖਿਆ ਜਾਣਾ ਚਾਹੀਦਾ ਕਿ ਨਹੀਂ? ਇਹ ਬਿਲਕੁਲ ਅਕ੍ਰੋਸ ਦਾ ਬਾਰਡਰ ਹੈ, ਮੈਂ ਜੰਮੂ ਕਸ਼ਮੀਰ 'ਚ ਰਿਪੋਰਟ ਕੀਤਾ ਗਰਾਊਂਡ ਜ਼ੀਰੋ ਤੋਂ ਜੀ, ਤੇ ਇਹਨਾਂ ਦਾ ਜਿਹੜਾ ਤਰੀਕਾਕਾਰ ਹੈ ਉਹ ਬਿਲਕੁਲ ਸੇਮ ਹੀ ਹੁੰਦਾ ਹੈਗਾ। ਕਿਉਂਕਿ ਇੱਕ ਚੀਜ਼ ਆਪਣਾ ਕੇਪੀ ਦੇਖੋ ਕਿ ਹੁਣ ਇੱਕ ਵੇਲਾ ਸੀਗਾ ਕੁਛ ਸਾਲ ਪਹਿਲਾਂ ਹੀ ਕਿ ਆਪ ਉਹ ਫਿਜ਼ੀਕਲੀ ਇੱਥੇ ਆ ਕੇ ਅਟੈਕ ਕਰਦੇ, ਤੁਸੀਂ ਪਠਾਨਕੋਟ ਵਾਲਾ ਦੇਖ ਲਓ, ਦੀਨਾਨਗਰ ਜਦੋਂ ਆਪ ਉੱਧਰੋਂ ਬੰਦੇ ਆਏ ਜਿਹੜੇ ਉਹਨਾਂ ਨੇ ਓਨ ਨਹੀਂ ਕੀਤੇ। ਤੇ ਇਹ ਇਹਦਾ ਜਿਹੜਾ ਤਰੀਕਾਕਾਰ ਹੈ ਨਾ ਉਹ ਇੰਨਾ ਸਫਿਸਟੀਕੇਟਡ ਹੋ ਰਿਹਾ ਪੂਰੀ ਦੁਨੀਆਂ ਦੇ ਵਿੱਚ ਕਿ ਨਵੇਂ ਨਵੇਂ ਤਰੀਕੇ ਢੰਗ ਜਿਹੜੇ ਹੈ, ਟੈਕਨੋਲੋਜੀ ਜਿਹੜੀ ਇੰਨੀ ਐਡਵਾਂਸ ਹੋ ਚੁੱਕੀ ਹੈ ਉਹ ਅਪਣਾਏ ਜਾ ਰਹੇ ਆ। ਡਰੋਨ ਅਟੈਕ ਉਸੇ ਹੀ ਟੈਕਨੋਲੋਜੀ ਦਾ ਨਵੀਨਤਮ ਜਿਹੜਾ ਇਸਤੇਮਾਲ ਹੈਗਾ ਉਹਦੀ ਵੱਲ ਸੰਕੇਤ ਕਰਦਾ। ਚਲੋ ਮੈਂ ਥੋੜ੍ਹਾ ਬ੍ਰੇਕ ਲਊਂਗਾ, ਬ੍ਰੇਕ ਤੋਂ ਬਾਅਦ ਬਾਕੀ ਮਹਿਮਾਨਾਂ ਕੋਲ ਜਾਵਾਂਗੇ। ਪੰਜਾਬ ਸਰਹੱਦ ਤੇ ਸਾਜ਼ਿਸ਼, ਸਰਹੱਦ ਪਾਰ ਤੋਂ ਕਿਹੜੀ ਸਾਜ਼ਿਸ਼ ਹੋ ਰਹੀ ਹੈ, ਜਿਨ ਤੋਂ ਬਚਣ ਦੀ ਜ਼ਰੂਰਤ ਹੈ, ਕੀ ਹੈ ਸ਼ੱਕ ਹੈ ਜਾਂ ਯਕੀਨ ਹੈ, ਸਵਾਲ ਬਹੁਤ ਸਾਰੇ ਆ। ਪੰਜਾਬ ਸਰਹੱਦੀ ਸੂਬਾ, ਇਸ ਲਈ ਪੰਜਾਬ ਦੇ ਲੋਕਾਂ ਨੂੰ ਵੀ ਦੱਸਣਾ ਜ਼ਰੂਰੀ ਹੈ। ਪਰ ਪੰਜਾਬ ਦੇ ਵਿੱਚ ਇਹੋ ਜਿਹੀਆਂ ਘਟਨਾਵਾਂ, ਰਾਜੂ ਵਿਲੀਅਮ ਕਹਿੰਦੇ ਆ ਕਿ ਲਗਾਤਾਰ ਵਾਪਰਦੀਆਂ ਪਈਆਂ, ਪਰ ਹੁਣ ਜ਼ਿਆਦਾ ਅਲਰਟ ਹੋਣ ਦੀ ਜ਼ਰੂਰਤ ਹੈ। ਜਦੋਂ ਅਸੀਂ 15 ਅਗਸਤ ਦੀ ਗੱਲ ਕਰਦੇ ਹਾਂ, ਜਦੋਂ ਅਸੀਂ ਪੰਜਾਬ ਦੇ ਵਿੱਚ ਆਉਣ ਵਾਲੀਆਂ ਚੋਣਾਂ ਦਾ ਜ਼ਿਕਰ ਕਰਦੇ ਹਾਂ, ਤਾਂ ਇਸ ਤੋਂ ਇਲਾਵਾ ਜਿਹੜੇ ਪੰਜਾਬ ਦੇ ਬੜੇ ਲੋਕ ਆ, ਜਿਹੜੇ ਬਹੁਤੇ ਲੋਕ ਆ ਜਿਹੜੇ ਦਿੱਲੀ ਦੀਆਂ ਸਰਹੱਦਾਂ 'ਤੇ ਬੈਠੇ ਹੋਣ, ਅਤੇ ਉਦੋਂ ਹੋਰ ਜ਼ਿਆਦਾ ਚਿੰਤਾ ਜਤਾਉਣ ਦੀ ਜ਼ਰੂਰਤ ਤਾਂ ਨਹੀਂ ਕਿਤੇ। ਵਾਪਸ ਆ ਰਹੇ, ਅਸੀਂ ਵੱਡਾ ਸਵਾਲ ਇਹ ਪੁੱਛ ਰਹੇ ਹਾਂ, ਪੰਜਾਬ ਦੀ ਸ਼ਾਂਤੀ ਨੂੰ ਲਾਂਭ ਬੁਲਾਉਣ ਵਾਲੀ ਸਾਜ਼ਿਸ਼ ਵਿਰੁੱਧ ਕਿਹੜੇ ਅਲਰਟ ਦੀ ਲੋੜ ਹੈ, ਇਸੇ ਸਵਾਲ 'ਤੇ ਅਸੀਂ ਬਹਿਸ ਕਰ ਰਹੇ ਹਾਂ। ਜਾਨੀ ਸਾਹਿਬ, ਭਾਰਤੀ ਜਨਤਾ ਪਾਰਟੀ ਦੇ ਇਹਦੇ 'ਤੇ ਮੈਂ ਹਜੇ ਤੀਕਰ ਕੋਈ ਬਿਆਨ ਨਹੀਂ ਸੁਣਿਆ ਸਰ, ਤੁਸੀਂ ਉਹਨਾਂ ਸਪੋਕਸਪਰਸਨ ਹੋ, ਪਹਿਲਾ ਪ੍ਰਤੀਕਰਮ ਤੁਹਾਡਾ ਕੀ ਹੈ ਸਰ? ਦੇਖੋ ਕੇਪੀ ਜੀ, ਬੜਾ ਮੰਦਭਾਗਾ ਹੈਗਾ ਜਿਹੜਾ ਇਹ ਡਰੋਨ ਦੀ ਜਿਹੜੀ ਕਾਰਵਾਈ ਇਹਨਾਂ ਨੇ ਕੀਤੀ ਹੈ ਪਾਕਿਸਤਾਨ ਨੇ, ਔਰ ਇਹਨਾਂ ਨੇ ਇੱਕ ਨਵੀਂ ਸਾਜ਼ਿਸ਼ ਜਿਹੜੀ ਹੈਗੀ ਹੈ ਨਵੇਂ ਤਰੀਕੇ ਦੇ ਨਾਲ ਟੈਕਨੋਲੋਜੀ ਬੇਸ ਤੋਂ ਸ਼ਰਾਰਤ ਕਰ ਰਹੇ ਨੇ। ਪਹਿਲਾਂ ਕੀ ਸੀਗਾ ਕਿ ਜਿਹੜਾ ਸਾਡਾ ਬਾਰਡਰ ਹੈ ਉਹ
ਅਸੀਂ ਉਹਦੀ ਫੈਂਸਿੰਗ ਕੀਤੀ, ਫਿਰ ਉਹਨੂੰ ਸਟਰੈਂਥਨ ਕੀਤਾ, ਸਾਡੀ ਬਾਰਡਰ ਸਕਿਉਰਿਟੀ ਫੋਰਸ ਅਤੇ ਰਾਜ ਜਿਹੜੀ ਹੈਗੀ ਹੈ ਉਹ ਸਾਰਾ ਕੁਛ ਚੱਲ ਰਿਹਾ ਸੀਗਾ। ਉਹਦੇ ਨਾਲ ਕੀ ਹੋਇਆ ਕਿ ਜਿਹੜੀ ਹਿਊਮਨ ਟਰੈਫਿਕਿੰਗ ਸੀਗੀ, ਬੰਦਿਆਂ ਦਾ ਆਉਣਾ ਜਾਣਾ ਸੀਗਾ, ਉਹਦੇ 'ਤੇ ਬਹੁਤ ਵੱਡਾ ਚੈੱਕ ਲੱਗ ਗਿਆ, ਜਿਸ ਕਰਕੇ ਉਹਨਾਂ ਦੇ ਬੱਚੇ ਹੁਣ ਇੱਧਰ ਆਸਾਨੀ ਨਾਲ ਨਹੀਂ ਆ ਪਾ ਰਹੇ। ਉਹਨਾਂ ਨੇ ਹੁਣ ਜਿਹੜਾ ਡਰੋਨ ਹੈਗਾ ਉਹਦਾ ਇੱਕ ਤਰੀਕਾ ਲੱਭਿਆ ਹੈਗਾ, ਜਿਸ ਕਰਕੇ ਉਹ, ਪਰ ਮੈਨੂੰ ਲੱਗਦਾ ਨਹੀਂ ਵੀ ਉਹ ਕਾਮਯਾਬ ਹੋਣਗੇ। ਔਫਕੋਰਸ ਸਾਨੂੰ, ਸਾਡੇ ਲੋਕਾਂ ਨੂੰ, ਸਾਡੀ ਪੁਲਿਸ ਨੂੰ, ਸਾਡੀਆਂ ਏਜੰਸੀਆਂ ਨੂੰ ਬਹੁਤ ਸਤਰਕ ਰਹਿਣ ਦੀ ਲੋੜ ਹੈ, ਕਿਉਂਕਿ ਜਿੰਨੀ ਦੇਰ ਇਸ ਚੀਜ਼ ਨੂੰ ਆ ਕੇ ਕੋਈ ਓਪਰੇਟ ਨਹੀਂ ਕਰਦਾ, ਕੋਈ ਐਕਸਪਲੋਰ ਨਹੀਂ ਕਰਦਾ, ਉਨੀ ਦੇਰ ਇਸ ਚੀਜ਼ਾਂ ਨੂੰ ਆਪਾਂ ਸੰਭਾਲ ਸਕਦੇ ਹਾਂ। ਪਰ ਪਾਕਿਸਤਾਨ ਵਰਗੇ ਸਭ ਤੋਂ ਮਾੜਾ ਗੰਦਾ ਜਿਹੜਾ ਗੁਆਂਢੀ ਹੈ ਸਾਡਾ ਦੇਸ਼, ਉਹ ਤੋਂ ਹੋਰ ਕੋਈ ਚੰਗੀ ਚੀਜ਼ ਦੀ ਤਵੱਕੋ ਨਹੀਂ ਕੀਤੀ ਜਾ ਸਕਦੀ। ਔਰ ਸਾਨੂੰ ਬਹੁਤ, ਅਸੀਂ ਤਿਆਰ ਵੀ ਹੈਗੇ ਹਾਂ, ਈਵਨ ਜਿਹੜਾ ਡਰੋਨ ਦਾ ਸਿਸਟਮ ਹੈਗਾ ਇਹਦਾ ਵੀ, ਇਹਦੀ ਵੀ ਮੈਚਿੰਗ ਹੋ ਰਹੀ ਹੈ, ਸਾਰਾ ਕੁਛ ਕੀਤਾ ਜਾ ਰਿਹਾ। ਇਹ ਚੀਜ਼ ਵੀ ਜਿਹੜੀ ਹੈ ਉਹਨਾਂ ਦੀ ਉਹ ਨਾਕਾਮ ਆਉਣ ਵਾਲੇ ਸਮੇਂ ਦੇ ਵਿੱਚ ਹੋ ਜਾਏ। ਧਨੀ ਸਾਹਿਬ, ਪਾਕਿਸਤਾਨ ਤਾਂ ਖੁਦ ਅੱਤਵਾਦ ਪੀੜਿਤ ਹੈ, ਉੱਥੇ ਤਾਂ ਰੋਜ਼ ਧਮਾਕੇ ਹੁੰਦੇ ਰਹਿੰਦੇ ਆ, ਹੁਣ ਵੀ ਸਾਡੇ ਕੋਲ ਖਬਰਾਂ ਉਹ ਰਹਿਣ ਪੀੜਿਤ, ਸਾਡਾ ਉਹਨਾਂ ਨਾਲ ਲਿੰਕ ਨਹੀਂ ਹੈਗਾ। ਸਾਨੂੰ ਉਹ ਸਾਡੇ ਨਾਲ ਜੇ ਸ਼ਰਾਰਤ ਕਰਦੇ ਆ ਤਾਂ ਉਹਨਾਂ ਨੂੰ ਬਹੁਤ ਮਹਿੰਗੀ ਪੈ ਚੁੱਕੀ ਹੈ, ਇਹਦੀ ਪਾਸ 2 ਟੋਟੇ ਹੋ ਚੁੱਕੇ ਨੇ, ਹੋਰ ਵੀ ਉਹਨਾਂ ਨੂੰ ਮਹਿੰਗੀ ਪੈ ਸਕਦੀ ਹੈ। ਔਰ ਸਰਜੀਕਲ ਸਟ੍ਰਾਈਕਸ ਹੋ ਗਈ ਹੋਈਆਂ ਨੇ, ਬੜਾ ਕੁਛ ਅਸੀਂ ਕੀਤਾ ਹੈਗਾ, ਪਰ ਪਤਾ ਨਹੀਂ ਕਿਉਂ ਇਹਨਾਂ ਨੂੰ ਕੋਈ ਸਬਕ ਇਹ ਨਹੀਂ ਲੈ ਰਹੇ, ਸ਼ਾਇਦ ਕਿਸੇ ਹੋਰ ਚੰਗੀ ਤਗੜੀ ਕਾਰਵਾਈ ਦੀ ਮੰਗ ਕਰ ਰਹੇ ਨੇ, ਮੈਨੂੰ ਇਹ ਲੱਗਦਾ ਇਹ ਨਹੀਂ ਬਾਜ ਆ। ਠੀਕ ਹੈ ਬਲੇਵਾਲ ਜੀ, ਤੁਹਾਡੀ ਸਰਕਾਰ 'ਤੇ ਵਾਰ ਵਾਰ ਇਹ ਸਵਾਲ ਉੱਠਦੇ ਪਏ ਆ ਕਿ ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਆ ਜਿਹੜੀ, ਉਸ 'ਤੇ ਸਵਾਲ ਚੁੱਕਦੀ ਪਈਆਂ ਵਿਰੋਧੀ ਪਾਰਟੀਆਂ। ਹੁਣ ਇਸ ਮਾਮਲੇ 'ਤੇ ਵਿਰੋਧੀ ਧਿਰਾਂ ਇਹ ਕਹਿ ਰਹੀਆਂ ਕਿ ਪੰਜਾਬ ਦੀ ਅਮਨ ਸ਼ਾਂਤੀ ਨੂੰ ਜਿਹੜਾ ਵੀ ਕੋਈ ਲਾਂਭੂ ਲਾਉਣ ਦੀ ਕੋਸ਼ਿਸ਼ ਕਰੂਗਾ, ਅਸੀਂ ਸਾਰੇ ਇਕੱਠੇ ਹੈਗੇ। ਬਲੀਵਾਲ ਜੀ, ਦੋ ਸਵਾਲ ਆ ਸਰ ਇਕੱਠੇ ਤੁਹਾਨੂੰ। ਬਲੀਵਾਲ ਜੀ, ਦੇਖੋ ਗੱਲ ਹੈ ਕਿ ਪੀਜੀ ਆਈ ਡੀ ਜੀ ਪੀ ਸਾਹਿਬ ਨੇ ਬੜੀ ਡਿਟੇਲਡ ਪ੍ਰੈਸ ਕਾਨਫਰੰਸ ਕੀਤੀ ਹੈ, ਉਹਨਾਂ ਨੇ ਦੱਸਿਆ ਕਿ ਉੱਥੋਂ ਸਾਨੂੰ ਰਿਕਵਰ ਹੋਇਆ ਅਤੇ ਬੜੀ ਇੰਟੈਲੀਜੈਂਸ ਦਾ ਇੱਕ ਬਹੁਤ ਵੱਡਾ ਇਹ ਕਹਿੰਦੇ ਆ ਪ੍ਰਾਪਤੀ ਆ, ਜਿਸ ਹਿਸਾਬ ਨਾਲ ਡੀ ਜੀ ਪੀ ਸਾਹਿਬ ਨੇ ਦੱਸਿਆ ਕਿ ਅਸੀਂ ਇਸ ਚੀਜ਼ ਨੂੰ ਜਿਵੇਂ ਕਿ ਧਮਕੀਆਂ ਮਿਲ ਰਹੀਆਂ ਸੀਗੀਆਂ, ਚਾਹੇ ਹਿਮਾਚਲ ਦੇ ਮੁੱਖ ਮੰਤਰੀ ਸੀ, ਚਾਹੇ ਹਰਿਆਣਾ ਦੇ ਮੁੱਖ ਮੰਤਰੀ ਸੀ, ਚਾਹੇ ਪੰਜਾਬ ਦੇ ਮੁੱਖ ਮੰਤਰੀ ਸੀਗੇ, ਕਿ ਜਿਹੜੀਆਂ ਬਾਹਰ ਬੈਠੀਆਂ ਸਾਜ਼ਿਸ਼ਾਂ ਰਚਣ ਵਾਲੇ ਲੋਕ ਨੇ ਉਹ ਇੱਥੇ ਅਸ਼ਾਂਤੀ ਪੈਦਾ ਕਰਨੀ ਚਾਹੁੰਦੇ ਆ ਸਟੇਟ ਨੂੰ ਦੁਬਾਰਾ, ਜਿਵੇਂ ਬਲੀਵਾਲ ਜੀ ਇੱਕ ਸਵਾਲ ਦਾ ਜਵਾਬ ਦਿਓ ਕਿਰਪਾ ਕਰਕੇ, ਤੁਸੀਂ ਸਰ ਇਸ ਸਾਰੇ ਮੁੱਦੇ ਨੂੰ ਖਾਲਿਸਤਾਨ ਦੇ ਨਾਲ ਜੋੜਤਾ ਸਰ ਇੱਕ ਮਿੰਟ 'ਚ? ਦੇਖੋ ਬੇਨਤੀ ਹੈ, ਖਾਲਿਸਤਾਨ ਦੇ ਨਾਲ ਜੋੜਨਾ ਜਾਂ ਪਾਕਿਸਤਾਨ ਦੇ ਨਾਲ ਜੋੜਨਾ, ਜਿਹੜੇ ਬਾਹਰ ਬੈਠੇ ਨੇ ਉਹ ਪੰਜਾਬ ਦੇ ਵਿੱਚ ਸਾਜ਼ਿਸ਼ਾਂ ਤਾਂ ਉਹੀ ਰਚ ਰਹੇ ਨੇ, ਚਾਹੇ ਉਹ ਪਾਕਿਸਤਾਨ ਵਾਲੇ ਹੋਣ ਚਾਹੇ ਇੱਧਰ ਵਾਲੇ ਹੋਣ, ਤੇ ਸੀਐਮ ਸਾਹਿਬ ਬਾਰ ਬਾਰ ਇਸ ਚੀਜ਼ ਨੂੰ ਕਲੈਰਿਟੀ ਦੇਈ ਜਾਂਦੇ ਨੇ ਬਾਰ ਬਾਰ, ਤੇ ਹਜੇ ਤਾਂ ਬੜੀ ਡਿਟੇਲਡ ਇਹਦੇ 'ਤੇ ਪੀਸੀ ਤਾਂ ਹੀ ਤਾਂ ਦੱਸਿਆ, ਜਿਹੜੀ ਹੁਣ ਤੱਕ ਮੈਂ ਜਾਣਕਾਰੀ ਮੰਗਾਈ ਸੀਗੀ ਇਹ ਜੀ, ਅਸੀਂ 38 ਦੇ ਆਸ ਪਾਸ ਟੈਰਰਿਸਟ ਮਡਿਊਲ ਜਿਹੜੇ ਜਾਂ 4.5 ਸਾਲ ਦੀ ਸਾਡੀ ਸਰਕਾਰ ਆ ਬਸਟ ਕੀਤੇ ਆ, 200-225 ਦੇ ਆਸ ਪਾਸ ਅਸੀਂ ਟੈਰਰਿਸਟ ਜਿਹੜੇ ਇਸ ਐਕਟੀਵਿਟੀ 'ਚ ਇਨਵੋਲਵ ਸੀ ਉਹ ਕੀਤੇ ਨੇ, ਗ੍ਰੇਨੇਡਸ ਫੜੇ ਨੇ, ਡਰੋਨਸ ਫੜੇ ਨੇ, ਉਹ ਇਸ ਚੀਜ਼ ਦੀ ਇੰਟੈਲੀਜੈਂਸ ਦੇ ਇਨਪੁੱਟ ਆ। ਉਹ 'ਚ ਖਾਲਿਸਤਾਨੀ ਕਨੈਕਸ਼ਨ ਲਾ ਲਓ, ਪਾਕਿਸਤਾਨੀ ਕਨੈਕਸ਼ਨ ਲਾ ਲਓ, ਚਾਈਨਾ ਦਾ ਕਨੈਕਸ਼ਨ ਲਾ ਲਓ, ਅਲੱਗ ਅਲੱਗ ਡਿਫਰੈਂਟ ਮਡਿਊਲ ਆਪਣੇ ਲੋਕਾਂ ਦੇ ਅੱਗੇ ਆਏ ਨੇ। ਸੋ ਇਹ ਵੀ ਉਸੇ ਤਹਿਤ ਸੀਗਾ ਕਿ ਅੱਜ ਇੱਕ ਬਹੁਤ ਵੱਡੀ ਕਾਮਯਾਬੀ ਸਾਡੀ ਪੰਜਾਬ ਪੁਲਿਸ ਨੂੰ ਮਿਲੀ ਆ, ਜਿਹੜੀ ਕਿਉਂਕਿ 15 ਅਗਸਤ ਦੀ ਜਿਵੇਂ ਆਪਾਂ ਵਾਰ ਵਾਰ ਗੱਲ ਕਰ ਰਹੇ ਹਾਂ, 15 ਅਗਸਤ ਦੇ ਪਿਛਲੇ ਸਾਲ ਵੀ ਕੁਝ ਉਹ ਲੋਕਾਂ ਨੇ ਕੁਝ ਇਹੀ ਜਿਹੀ ਕਾਰਸਤਾਨੀ ਕਰਨ ਦੀ ਕੋਸ਼ਿਸ਼ਾਂ ਕਰਦੇ ਹੁੰਦੇ ਆ, ਪਰ ਸਾਡੀ ਜਿਹੜੀ ਇੰਟੈਲੀਜੈਂਸ ਆ, ਸਾਡਾ ਚਾਹੇ ਬਾਰਡਰ ਏਰੀਆ ਹੋਣ ਦੇ ਕਰਕੇ ਸਾਡੇ ਉੱਪਰ ਖਤਰਾ ਮਟਰੋਲਾ ਦਿੰਦਾ, ਉਹ ਚਕਾ ਚੌਂਬਨ ਹੋਣ ਕਰਕੇ ਆਪਾਂ ਆਪਦੇ ਨਾਗਰਿਕਤਾ ਨੂੰ ਬਚਾ ਕੇ ਰੱਖ ਸਕਦੇ ਹਾਂ। ਉਸੇ ਲਈ ਪੰਜਾਬ ਪੁਲਿਸ ਪਾਬੰਦ ਹੈ ਤੇ ਨਾਲ ਜਿੰਨੀਆਂ ਵੀ ਏਜੰਸੀਜ਼ ਆ ਉਹਨਾਂ ਤੋਂ ਅਸੀਂ ਸਪੋਰਟਿੰਗ ਲੈਂਦੇ ਰਹਿੰਦੇ ਹਾਂ ਜੀ। ਪੰਜਾਬ ਦੇ ਲੋਕਾਂ ਨੂੰ ਡਰਨ ਦੀ ਲੋੜ ਤਾਂ ਨਹੀਂ ਹੈਗੀ? ਬਿਲਕੁਲ ਡਰਨ ਦੀ ਲੋੜ ਨਹੀਂ ਜੀ, ਕਿਸ ਚੀਜ਼ ਤੋਂ ਡਰਨਾ? ਇਹ ਜੇ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਤੇ ਪੰਜਾਬ ਪੁਲਿਸ ਦਿੰਦੀ ਆਈ ਹੈ, ਪਹਿਲਾਂ ਵੀ ਨੰਗੇ ਚਿੱਟੇ ਕੀਤੇ ਨੇ, ਮੇਰਾ ਤਾਂ ਹੀ ਤਾਂ ਇਹ ਫਿਗਰਸ ਦੱਸੀਆਂ ਨੇ ਕਿ ਅਸੀਂ ਹੁਣ ਤੱਕ ਇਹ ਚੀਜ਼ਾਂ ਰਿਕਵਰ ਕੀਤੀਆਂ, ਉਹ ਮਾੜਾ ਦੌਰ ਅਸੀਂ ਦੁਬਾਰਾ ਪੰਜਾਬ ਦੇ ਵਿੱਚ ਜਿਹੜੇ ਕਾਲੇ ਦਿਨ ਆਏ ਸੀ ਉਹ ਦੁਬਾਰਾ ਨਾ ਆਉਣ, ਉਹੀਆਂ ਜਿਹੀਆਂ ਸਾਜ਼ਿਸ਼ਾਂ ਰਚਣ ਵਾਲਿਆਂ ਨੂੰ ਅੰਦਰ ਕੀਤਾ, ਤਾਂ ਹੀ ਤਾਂ ਕਿਹਾ 225 ਦੇ ਆਸ ਪਾਸ ਟੈਰਰਿਸਟ ਵੀ ਅਸੀਂ ਆਪਦੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਸਾਡੀ ਸਰਕਾਰ ਆਈ ਆ ਉਹਨਾਂ ਨੂੰ ਨੰਗਾ ਕੀਤਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਟੇਕਿਆ ਗਿਆ। ਠੀਕ ਠੀਕ ਅੰਦਰੂਨੀ ਲਾਅ ਐਂਡ ਆਰਡਰ ਵਾਲੇ ਸਵਾਲ ਦਾ ਤੁਸੀਂ ਜਵਾਬ ਨਹੀਂ ਦਿੱਤਾ ਬਲੀਵਾਲ ਜੀ। ਅੰਦਰੂਨੀ ਲਾਅ ਐਂਡ ਆਰਡਰ ਦੀ ਗੱਲ ਇਹ ਹੈ ਕਿ ਹੁਣ ਆਪਾਂ ਗੈਂਗਸਟਰ ਕਲਚਰ ਨੂੰ ਜਿਸ ਹਿਸਾਬ ਨਾਲ ਦੱਸਿਆ, ਉਹ ਪਿਛਲੇ ਦਿਨੀ ਅਸੀਂ ਸੀਐਮ ਸਾਹਿਬ ਨੇ ਦੱਸਿਆ ਨੀਅਰ ਅਬਾਊਟ 2700 ਦੇ ਆਸ ਪਾਸ ਅਸੀਂ ਗੈਂਗਸਟਰ ਫੜ ਕੇ ਅੰਦਰ ਕੀਤੇ ਨੇ, ਉਹ ਗੈਂਗਸਟਰ ਬਾਹਰ ਕਾਫੀ ਹੱਦ ਤੱਕ ਥੱਲਿਆ ਵਾ,
ਦੁਬਾਰਾ ਉਹੀ ਜਿਹੀਆਂ ਹਰਕਤਾਂ ਹੋਈਆਂ ਜਿਵੇਂ ਇੱਕ ਬਹੁਤ ਵਧੀਆ ਸਾਥੀ ਸੀ ਵਿੱਕੀ ਮਧੂਖੇੜਾ ਜਿਹਦੀ ਪਿਛਲੇ ਦਿਨੀ ਗਏ ਨੇ ਹਮਲਾਵਰਾਂ ਨੇ ਕੀਤਾ ਹੈ, ਬਹੁਤ ਗਲਤ ਚੀਜ਼ਾਂ ਨੇ ਹੋ ਰਹੀਆਂ। ਇਹ ਟ੍ਰੈਂਡ ਜਦੋਂ ਪਿਛਲੀ ਸਰਕਾਰਾਂ ਦੇ ਦੌਰਾਨ ਤੁਰਿਆ ਉਹਨੂੰ ਅਸੀਂ ਠੱਲ ਪਾਈ ਆ। ਅੱਜ ਦੀ ਡੇਟ ਠੀਕ ਹੈ, ਇੱਕ ਮਨਭਾਗੀ ਘਟਨਾ ਵਾਪਰੀ ਹੈ, ਅਸੀਂ ਉਸ ਪਰਿਵਾਰ ਦੇ ਨਾਲ ਹਾਂ, ਪਰ ਉਹਨਾਂ ਨੂੰ ਵੀ ਨੰਗੇ ਕਰਨਾ। ਆਉਣ ਵਾਲੇ ਦਿਨਾਂ 'ਚ ਅਸੀਂ ਕਲੀਅਰ ਕਰਾਂਗੇ ਕੌਣ ਕੌਣ ਉਸ ਦੇ ਵਿੱਚ ਸੀਗੇ। ਇੱਕ ਅੱਧੇ ਜਾਣੇ ਦਾ ਮੈਨੂੰ ਪਤਾ ਲੱਗਿਆ ਕਿ ਉਹ ਵੀ ਬੇਨਕਾਬ ਹੋ ਚੁੱਕੇ ਨੇ, ਉਹਨਾਂ ਨੂੰ ਵੀ ਕਰਾਂਗੇ ਜੀ। ਬੜਾ ਮਾੜਾ, ਸਿੱਧੀ ਜੀ ਗੱਲ ਹੈ, ਗੈਂਗਸਟਰਵਾਦ ਜਾਂ ਟੈਰਰਿਜ਼ਮ ਬੜੀ ਮਾੜੀ ਗੱਲ ਹੈ, ਜਿਹਦਾ ਜੀ ਜਾਂਦਾ ਉਹਨੂੰ ਪਤਾ ਲੱਗਦਾ, ਉਹਨੂੰ ਜਿੰਨਾ ਰੋਕਿਆ ਜਾ ਸਕਦਾ ਅਸੀਂ ਉਹਨੇ ਯਤਨ ਕਰਦੇ ਪਏ। ਠੀਕ ਹੈ ਅਰਸ਼ਜੀਤ ਸਿੰਘ, ਕਲੀਅਰ। ਪੰਜਾਬ ਪੁਲਿਸ ਨੇ ਬਹੁਤ ਚੰਗਾ ਕੰਮ ਕੀਤਾ ਹੈ ਸਾਜਿਸ਼ ਨਾਕਾਮ ਕਰਕੇ, ਅਕਾਲੀ ਦਲ ਦਾ ਟੇਕ? ਦੇਖੋ ਕੇ ਪੀ ਜੀ, ਗੱਲ ਇਹ ਹੈਗੀ ਹੈ ਕਿ ਜਿਹੜੀਆਂ ਦੇਸ਼ ਵਿਰੋਧੀ ਤਾਕਤਾਂ ਨੇ ਔਰ ਖਾਸ ਕਰਕੇ ਜਿਹੜੀਆਂ ਪੰਜਾਬ ਵਿਰੋਧੀ ਤਾਕਤਾਂ ਵਿਦੇਸ਼ ਦੇ ਵਿੱਚ ਬੈਠੀਆਂ ਜਾਂ ਦੇਸ਼ ਦੇ ਵਿੱਚ ਬੈਠੀਆਂ, ਲਗਾਤਾਰ ਉਹ ਇਸੇ ਚੀਜ਼ ਉੱਤੇ ਕੰਮ ਕਰਦੀਆਂ ਨੇ ਕਿ ਕਿਸੇ ਤਰੀਕੇ ਪੰਜਾਬ ਨੂੰ ਡੀਸਟੇਬਲਾਈਜ਼ ਕੀਤਾ ਜਾਵੇ। ਬਾਰਡਰ ਸਟੇਟ ਹੈ, ਚਾਹੇ ਉਹ ਪਾਕਿਸਤਾਨ ਹੈ, ਚਾਹੇ ਹਿੰਦੁਸਤਾਨ ਦੇ ਵਿੱਚ ਬੈਠੀਆਂ ਵੀ ਕੁਛ ਦੇਸ਼ ਵਿਰੋਧੀ ਤਾਕਤਾਂ ਨੇ, ਉਹ ਲੱਗੀਆਂ ਰਹਿੰਦੀਆਂ। ਔਰ ਪਰ ਮੈਂ ਜਾਣਦਾ ਕਿ ਸਾਡੀ ਫੌਜ ਹੈ ਜਿਹੜੀ, ਮੇਰਾ ਸਲਾਮ ਹੈ ਦੇਸ਼ ਦੀ ਫੌਜ ਨੂੰ, ਜਿਹੜੀ ਸਖਸ਼ਮ ਹੈ ਔਰ ਪੂਰਾ ਦੇਸ਼ ਦੀ ਰਾਖੀ ਕਰੂਗੀ। ਔਰ ਇਹ ਸਾਜਿਸ਼ਾਂ ਚੱਲਦੀਆਂ ਰਹਿੰਦੀਆਂ ਨੇ ਔਰ ਇਹਦਾ ਮੂੰਹ ਤੋੜ ਜਵਾਬ ਸਾਡੀ ਫੌਜ ਦਿੰਦੀ ਰਹਿੰਦੀ ਹੈ। ਪਰ ਇਹਦੇ ਨਾਲੋਂ ਵੀ ਵੱਡਾ ਵਿਸ਼ਾ ਅੱਜ ਪੰਜਾਬ ਦੇ ਜਿਹੜੇ ਅੰਦਰੂਨੀ ਹਾਲਾਤ ਨੇ ਉਹਨਾਂ ਦਾ, ਜਿਸ ਤਰੀਕੇ ਦੇ ਨਾਲ ਉਹਨੇ ਬੇਖੌਫ ਗੈਂਗਸਟਰ ਸੜਕਾਂ ਤੇ ਲਹੂ ਵਹਾ ਰਹੇ ਨੇ। ਮੈਂ ਹੈਰਾਨ ਹਾਂ ਕਿ ਬਲੀਆਂਵਾਲਾ ਸਾਹਿਬ ਕਹਿੰਦੇ ਇੱਕ ਅੱਧੀ ਘਟਨਾ ਹੋ ਜਾਂਦੀ ਹੈ, ਪਿਛਲੇ 20 ਦਿਨਾਂ 'ਚ ਹੀ ਤੁਸੀਂ ਦੇਖੋ ਕਿੰਨੀਆਂ ਘਟਨਾ ਹੋ ਗਈਆਂ। ਪਹਿਲਾਂ ਪਰਸੋਂ ਅਸੀਂ, ਮੈਂ ਆਪਣਾ ਛੋਟਾ ਭਰਾ ਮਿੱਠੂਖੇੜਾ ਉਹ ਖੋਇਆ, ਅੰਮ੍ਰਿਤਸਰ ਦੇ ਹਸਪਤਾਲ ਦੇ ਵਿੱਚ ਗੋਲੀਆਂ ਚੱਲੀਆਂ ਇਹਨਾਂ ਦੀ ਪਾਰਟੀ ਦਾ, ਅਬਾ ਪਾਰਟੀ ਲਾਈਨ ਉੱਠ ਕੇ ਗੱਲ ਕਰਦੇ ਆ, ਗੁਰਲਾਲ ਕੋਟਕਪੂਰੇ ਦੇ ਵਿੱਚ ਮਾਰਿਆ ਗਿਆ। ਕਿੱਥੇ ਕੀ ਨਹੀਂ ਹੋ ਰਿਹਾ ਪੰਜਾਬ ਦੇ ਵਿੱਚ? ਉਹੀ ਪੰਜਾਬ ਸਰਕਾਰ ਸਾਹਿਬ ਜਵਾਬ ਦੇਣ, ਗੈਂਗਸਟਰ ਨੂੰ ਪੰਜਾਬ ਦੇ ਵਿੱਚ ਰੱਖਣ ਲਈ ਰਾਜਾ ਭਈਆ ਵਰਗੇ ਬੰਦੇ ਨੂੰ ਕਰੋੜਾਂ ਰੁਪਈਆ ਸੁਪਰੀਮ ਕੋਰਟ ਖਰਚਿਆ, ਜਵਾਬ ਦੇਣ ਕਿ ਕੀ ਪੰਜਾਬ ਦੇ ਹਾਲਾਤ ਨੇ, ਤੁਸੀਂ ਗੈਂਗਸਟਰਾਂ ਨੂੰ ਉਰੇ ਲਿਆ ਕੇ ਜੇਲ੍ਹਾਂ ਦੇ ਵਿੱਚ ਰੱਖੋ। ਜੱਗੂ ਭਗਵਾਨਪੁਰੀਆ ਪੰਜਾਬ ਦੀ ਜੇਲ੍ਹ ਚੋਂ ਫੇਸ ਟਾਈਮ ਦੇ ਉੱਤੇ ਲੋਕਾਂ ਨੂੰ ਧਮਕੀ ਦਿੰਦਾ ਹੈ, ਲੋਕਾਂ ਨੇ ਵੀਡੀਓ ਤੱਕ ਦਿਖਾਤੀਆਂ ਕਿ ਕਿਵੇਂ ਜੇਲ੍ਹਾਂ ਚੋਂ ਧਮਕੀਆਂ ਆ ਰਹੀਆਂ ਨੇ। ਸੋ ਪੰਜਾਬ ਸਰਕਾਰ ਨੇ ਜੇਲ੍ਹਾਂ ਦੇ ਵਿੱਚ ਗੈਂਗਸਟਰ ਸਿੱਧੇ ਨਹੀਂ, ਮੈਨੂੰ ਤਾਂ ਲੱਗਦਾ ਉਹਨਾਂ ਨੂੰ ਫੈਸਿਲੀਟੇਟ ਕੀਤਾ ਬਾਹਰੋਂ ਲਿਆ ਕੇ, ਕਿ ਡਰਨ ਦੀ ਲੋੜ ਨਹੀਂ, ਜੇਲ੍ਹਾਂ ਚ ਰਹੋ, ਸੁਰੱਖਿਅਤ ਰਹੋ ਤੇ ਆਪਣਾ ਨੈਟਵਰਕ ਚਲਾਓ। ਇਹ ਪੰਜਾਬ ਲਈ ਅੱਜ ਇੱਕ ਬਹੁਤ ਵੱਡਾ ਖਤਰਾ। ਅਗਰ ਮੋਹਾਲੀ ਵਰਗੇ ਹਾਈਟੈਕ ਸ਼ਹਿਰ ਚ ਦਿਨ ਦਿਹਾੜੇ ਮਾਰਕੀਟ ਦੇ ਵਿੱਚ ਇੱਕ ਨਿਹੱਥੇ ਨੌਜਵਾਨ ਨੂੰ 5 ਲੋਕ ਗੋਲੀਆਂ ਮਾਰ ਕੇ ਮਾਰ ਦੇਣਗੇ, ਤਾਂ ਪੰਜਾਬ ਦੇ ਹਾਲਾਤ ਕੋਈ ਵਧੀਆ ਨਹੀਂ ਕਹਿ ਸਕਦੇ। ਕਲੀਅਰ ਸਾਹਿਬ, ਇਹ ਕਾਂਗਰਸ ਤਾਂ ਕਹਿੰਦੀ ਹੈ ਕਿ ਜਿਹੜੀ ਪਿਰਤ ਤੁਸੀਂ ਪਹਿਲਾਂ ਪਾਈ ਹੋਈ ਸੀ ਉਸ ਨੂੰ ਅਸੀਂ ਤੋੜਨ ਵਿੱਚ ਲੱਗੇ ਹੋਏ ਆ, ਟਾਈਮ ਤਾਂ ਲੱਗੂਗਾ। ਕਲੀਅਰ ਸਾਹਿਬ, ਇਹਦਾ ਕੋਈ ਜਵਾਬ ਹੈਗਾ ਤੁਹਾਡੇ ਕੋਲੇ? ਕੇਪੀ ਜੀ, ਕਾਂਗਰਸ ਸਰਕਾਰ ਇੱਕ ਪਹਿਲੀ ਸਰਕਾਰ ਹੈ ਜਿਹੜੀ ਆਪਣੇ 4.5 ਸਾਲ ਬਾਅਦ ਵੀ ਆਪਣੀ ਕਿਸੇ ਕਾਰਗੁਜ਼ਾਰੀ ਨੂੰ ਗਿਣਾ ਨਹੀਂ ਸਕਦੀ। ਸਿਰਫ ਪਿਛਲੀ ਸਰਕਾਰ ਨੂੰ ਬਲੇਮ ਕਰਕੇ ਇਹਨਾਂ ਨੇ 4.5 ਸਾਲ ਕੱਢਤੇ। ਅੱਜ ਸਵਾਲ ਲੋਕ ਇਹਨਾਂ ਨੂੰ ਪੁੱਛਦੇ ਨੇ ਕਿ 4.5 ਸਾਲ ਦੇ ਵਿੱਚ ਤੁਸੀਂ ਕੀ ਕੀਤਾ, ਉਹਦਾ ਜਵਾਬ ਦਿਓ। ਪਿਛਲੀ ਸਰਕਾਰ ਉੱਤੇ ਗੱਲ ਸਿੱਟ ਕੇ ਬਰੀ ਨਹੀਂ ਹੋ ਸਕਦੀ। ਬਲੇਵਾਲ ਜੀ, ਜਵਾਬ ਕੀ ਦਿਓਗੇ ਸਰ? ਤੁਹਾਡੀ ਸਰਕਾਰ ਹੈ, ਕਾਨੂੰਨ ਵਿਵਸਥਾ ਤੁਹਾਡੇ ਕੋਲੇ ਹੈ, ਇਹ ਤੁਸੀਂ ਦੇਖਣਾ ਸਾਰਾ ਕੁਛ। ਪਿਛਲੀ ਸਰਕਾਰ ਤੇ ਕਦੋਂ ਤੱਕ ਪਾਉਂਦੇ ਰਹੋਗੇ? ਦੇਖੋ, ਗੱਲ ਇਹ ਆ, ਮੈਨੂੰ ਤਾਂ ਬੜੇ ਗੈਂਗਸਟਰਾਂ ਦਾ ਨਾਮ ਨੂੰ ਵੀ ਨਹੀਂ ਪਤਾ ਜੀ। ਪਤਾ ਨਹੀਂ ਰਾਜਾ ਭਈਆ ਕੋਈ ਆਇਆ, ਮੈਂ ਤਾਂ ਕਲੀਅਰ ਸਾਹਿਬ ਤੋਂ ਹੀ ਸੁਣਿਆ, ਕੋਈ ਐਸਾ ਬੰਦਾ ਮੇਰੇ ਹਿਸਾਬ ਨਾਲ ਪੰਜਾਬ ਦੇ ਵਿੱਚ ਤਾਂ ਹੈ ਨਹੀਂ ਗਾ ਜਿਹੜਾ ਇੰਡਲਜ ਕੀਤਾ ਹੋਵੇ ਅਸੀਂ ਇੱਥੇ। ਪਰ ਗੱਲ ਇਹ ਆ ਕਿ ਠੀਕ ਆ, ਗੱਲਾਂ ਹੋ ਰਹੀਆਂ ਨੇ ਗੈਂਗਸਟਰਸ ਨੂੰ, ਅਸੀਂ ਜਿਵੇਂ ਦੱਸਿਆ ਕਿ ਕਾਫੀ ਜਾਣੇ ਜਿਹਨਾਂ ਦੇ ਵੱਡੇ ਵੱਡੇ ਨਾਮ ਹੁੰਦੇ ਸੀਗੇ ਤੇ ਲੋਕਾਂ ਦੇ ਵਿੱਚ ਖੌਫ ਹੁੰਦਾ ਸੀ, ਉਹ ਖੌਫ ਅਸੀਂ ਸਾਈਡ ਕਰਤਾ ਹੋਇਆ। ਠੀਕ ਆ, ਕੁਝ ਕੁ ਬਚੇ ਹੋਏ ਨੇ, ਕੁਝ ਕੁ ਕਿਉਂਕਿ ਬਾਹਰ ਦੀਆਂ ਸਟੇਟਾਂ ਦੇ ਵਿੱਚ ਬੈਠ ਕੇ ਮਡਿਊਲ ਚੱਲਦਾ ਪਿਆ, ਕੈਲਕਟਾ ਦੇ ਵਿੱਚ ਜਿਹੜਾ ਇਨਕਾਊਂਟਰ ਹੋਇਆ, ਉਹ ਕੀ ਨਾਮ ਸੀ ਉਹਦਾ, ਪੁੱਲ, ਉਹਦਾ ਵੀ ਕੀ ਕਹਿੰਦੇ ਆ ਗੱਲ ਦੱਸਾਂ। ਮੈਂ ਇਸ ਚੀਜ਼ ਨੂੰ ਜ਼ਿਆਦਾ ਛੇੜਨਾ ਨਹੀਂ ਚਾਹੁੰਦਾ ਕਿਉਂਕਿ ਇਹ ਲਾਈਨ ਹੀ ਗਲਤ ਹੈ, ਕਿਉਂਕਿ ਆਪਾਂ ਬੰਦਿਆਂ ਨੇ ਨਾਮ ਲੈ ਕੇ ਉਹਨਾਂ ਨੂੰ ਪ੍ਰਮੋਟ ਕਰੀਏ, ਤੁਹਾਡਾ ਮੀਡੀਆ ਦੇ ਵਿੱਚ ਉਹਨਾਂ ਦਾ ਨਾਮ ਜਾਵੇ ਜਾਂ ਲੋਕਾਂ ਨੂੰ ਉਹਨਾਂ ਬਾਰੇ ਪਤਾ ਲੱਗੇ। ਮੈਂ ਇਸ ਕਰਕੇ ਕਿਸੇ ਦਾ ਨਾਮ ਹੀ ਨਹੀਂ ਜਾਣਦਾ, ਨਾ ਮੈਂ ਕਿਸੇ ਦਾ ਨਾਮ ਲੈਣਾ, ਪਰ ਗੱਲ ਇਹ ਹੈ ਕਿ ਇਹਨਾਂ ਚੀਜ਼ਾਂ ਨੂੰ ਬਸਟ ਕਰਦੇ ਪਏ ਆ। ਪੁਰਾਣੀ ਸਰਕਾਰ ਦੀ ਗੱਲ ਹੈ, ਮੈਂ ਤਾਂ ਹੁਣੇ ਭਰਾ ਨੂੰ ਕਿਹਾ ਇਹਨਾਂ ਨੂੰ ਨਾਮ ਨੂੰ ਵੀ ਯਾਦ ਹੋਣਗੇ, ਇਹੀ ਲੈ ਕੇ ਆਏ ਨੇ ਉੱਧਰੋਂ ਤੇ ਉਹਨਾਂ ਨੂੰ ਹੁਣ ਅਸੀਂ ਖਤਮ ਕਰਨ ਲੱਗੇ ਹੋਏ ਤੇ ਆਉਣ ਵਾਲੇ ਦਿਨਾਂ 'ਚ ਜਮਾਂ ਸਫਾਇਆ ਕਰ ਲਵਾਂਗੇ। ਮੈਂ ਛੋਟਾ ਬ੍ਰੇਕ ਲੈ ਕੇ ਵਾਪਸ ਆ ਰਿਹਾ, ਮਿਸਟਰ ਕਲੀਅਰ ਵਾਪਸ ਆ ਰਿਹਾ ਤੁਹਾਡੇ ਕੋਲੇ। ਗੈਂਗਸਟਰ ਕਲਚਰ ਆ ਜਿਹੜਾ, ਉਹ ਪੈਦਾ ਕਿਵੇਂ ਹੋਇਆ, ਗੈਂਗ ਵਾਰਾਂ ਕਿਉਂ ਹੋਣ ਲੱਗ ਪਈਆਂ, ਇਸ ਬਾਰੇ ਵੀ ਸਰਕਾਰਾਂ ਨੇ ਕਦੇ ਸੋਚਿਆ? ਜਾਂ ਗੈਂਗਸਟਰ ਮਾਰ ਮਕਾਉਣੇ ਆ, ਸਿਰਫ ਇਸ ਬਾਰੇ ਸੋਚਿਆ ਜਾ ਰਿਹਾ, ਜਾਂ ਇਹ ਗੈਂਗਸਟਰ ਕਲਚਰ ਕਿਉਂ ਵੱਧਦਾ ਪਿਆ? ਇਹ ਇੱਕ ਵੱਖਰਾ ਸਵਾਲ ਹੈਗਾ। ਪਰ ਸਰਹੱਦ ਪਾਰ ਤੇ ਜੇ ਇਹ ਟੈਨਸ਼ਨ ਹੈ ਜਿਹੜੀ ਸਾਡੇ ਸਾਹਮਣੇ ਖੜੀ ਹੈ, ਤਾਂ ਉਸ 'ਤੇ ਅਲਰਟ ਕਿਵੇਂ ਹੋਣਾ, ਸਵਾਲ ਇਹੀ ਹੈ। ਵਾਪਸ ਆ ਰਿਹਾ, ਪੰਜਾਬ ਦੀ ਸ਼ਾਂਤੀ ਨੂੰ ਲਾਂਭੂ ਲਾਉਣ ਵਾਲੀ ਸਾਜਿਸ਼ ਵਿਰੁੱਧ ਕਿਹੜੇ ਅਲਰਟ ਦੀ ਲੋੜ ਹੈ? ਹਾਂ ਮਿਸਟਰ ਕਲੀਅਰ, ਕੀ ਬੋਲਣਾ ਚਾਹ ਰਹੇ ਸੀ ਤੁਸੀਂ? ਮੈਂ ਤਾਂ ਜੀ ਕੇਪੀ ਜੀ ਕਹਿਣਾ ਚਾਹੁੰਦਾ ਕਿ ਕਿਸ ਤਰੀਕੇ ਦੇ ਨਾਲ ਬਲੀਆਂਵਾਲਾ ਸਾਹਿਬ ਅਣਜਾਣ ਬਣ ਗਏ, ਮੁਕਲ ਰੋਹਤਗੀ ਵਰਗੇ ਵੱਡੇ ਵਕੀਲ, ਦਵੇ ਵਰਗੇ ਵੱਡੇ ਵਕੀਲ ਰਾਜਾ ਭਈਆ ਲਈ ਖੜੇ ਕੀਤੇ, ਪੰਜਾਬ ਦੀ ਜੇਲ੍ਹ ਦੇ ਵਿੱਚ ਸੀ ਤੇ ਮੁੱਕਰ ਗਏ।
ਸੁਖਜਿੰਦਰ ਰੰਧਾਵਾ ਨੂੰ ਜੇਲ੍ਹ ਦੇ ਵਿੱਚੋਂ ਜਨਮ ਦਿਨ ਦੀਆਂ ਵਧਾਈਆਂ, ਮੰਤਰੀ ਬਣਨ ਦੀਆਂ ਵਧਾਈਆਂ, ਜਿਹੜੇ ਗੈਂਗਸਟਰ ਜੱਗੂ ਭਗਵਾਨਪੁਰੀਆ ਵਰਗੇ ਬੰਦੇ ਦਿੰਦੇ ਰਹੇ ਭੁੱਲ ਗਏ, ਜਿਹੜੇ ਮਿਨਿਸਟਰ ਬਣਦੇ ਸਾਰ ਗੈਂਗਸਟਰ ਨੂੰ ਮੀਟਿੰਗ ਲਈ ਬੁਲਾਇਆ ਜੇਲ੍ਹ ਰਿਫੋਰਮਸ ਲਈ, ਇਹ ਭੁੱਲ ਗਏ। ਸੋ ਮੈਂ ਕੀ ਕਰਾਂ, ਇਹ ਤਾਂ ਗੁਟਕਾ ਸਾਹਿਬ ਦੀਆਂ ਖਾਧੀਆਂ ਸੌਹਾਂ ਤੱਕ ਭੁੱਲ ਗਏ, ਇਹ ਤਾਂ ਇਹਨਾਂ ਲਈ ਬਹੁਤ ਛੋਟੀਆਂ ਗੱਲਾਂ ਨੇ। ਚੰਗੀ ਗੱਲ, ਠੀਕ ਹੈ, ਲੋਕ ਜਵਾਬ ਦੇਣਗੇ ਇਹਨਾਂ ਨੂੰ। ਠੀਕ ਹੈ, ਕੇਪੀ ਜੀ, ਕੋਈ ਰਾਜਾ ਭਈਆ ਨਾਮ ਦਾ ਬੰਦਾ ਆਇਆ ਸੀ ਪੰਜਾਬ ਦੇ ਵਿੱਚ, ਮੈਨੂੰ ਹਜੇ ਤੱਕ ਨਹੀਂ ਪਤਾ। ਬਲੀਵਾਲ ਜੀ ਆਪਾਂ ਇਹ ਕਹਿ ਕੇ ਆਪਦਾ ਪਿੱਛਾ ਨਹੀਂ ਛੁਡਾ ਸਕਦੇ, ਸਾਰਿਆਂ ਨੂੰ ਪਤਾ ਸਰ ਰਾਜਾ ਭਈਆ ਕਿੱਥੇ ਆਏ ਸੀ, ਕਿੱਥੇ ਠਹਿਰਿਆ ਸੀਗਾ। ਰਾਜ ਵਿਲੀਅਮ ਜੀ ਮੈਨੂੰ ਇੱਕ ਚੀਜ਼ ਸਮਝਾ ਦਿਓ ਕਿਰਪਾ ਕਰਕੇ। ਤੁਸੀਂ ਬਹੁਤ ਦੇਰ ਇਸ ਖੇਤਰ ਨੂੰ ਕਵਰ ਵੀ ਕੀਤਾ, ਵੱਡਾ ਮੁੱਦਾ ਕੀ ਹੈ, ਪੰਜਾਬ ਦੀ ਅੰਦਰੂਨੀ ਸੁਰੱਖਿਆ ਜਾਂ ਸਰਹੱਦ ਪਾਰ ਵਾਲੀ ਜਿਹੜੀ ਸੁਰੱਖਿਆ ਤੇ ਜਾਂ ਸਮਾਜਿਕ ਸੁਰੱਖਿਆ? ਮੇਰੇ ਤਿੰਨ ਸਵਾਲ ਹੈ ਰਾਜ ਵਿਲੀਅਮ ਤੁਹਾਨੂੰ। ਦੇਖੋ, ਗੱਲ ਇਹ ਹੈਗੀ ਹੈ, ਇਹ ਸਮੱਸਿਆ ਇੱਥੋਂ ਹੀ ਪੈਦਾ ਹੁੰਦੀ ਹੈ ਜਦੋਂ ਅਸੀਂ ਨਾ ਕੰਪਾਰਟਮੈਂਟਲਾਈਜ਼ ਕਰ ਦਿੰਦੇ ਹਾਂ ਵੀ ਆਹ ਨੈਸ਼ਨਲ ਹੈ, ਆਹ ਇੰਟਰਨਲ ਹੈ ਤੇ ਆਹ ਸਮਾਜਿਕ ਹੈ। ਇਹ ਔਰਗੈਨਿਕਲੀ ਇੰਟਰਲਿੰਕਡ ਨੇ, ਠੀਕ ਹੈ ਜੀ। ਅਸੀਂ ਇੱਕ ਵੇਲਾ ਸੀਗਾ, ਚੰਨੀ ਸਾਹਿਬ ਨੂੰ ਯਾਦ ਹੋਊਗਾ, ਉਦੋਂ ਮੇਰੇ ਬਿਊਰੋਕਰੈਟ ਹੀ ਹੋਣਗੇ ਸ਼ਾਇਦ ਇਹ, ਕਿ ਕਾਂਗਰਸ ਤੇ ਇਲਜ਼ਾਮ ਲੱਗਦਾ ਸੀ ਸ਼੍ਰੀਮਤੀ ਇੰਦਰਾ ਗਾਂਧੀ ਦੇ ਟਾਈਮ ਤੇ ਕਿ ਜੀ ਫੋਰਨ ਹੈਂਡ ਹੈ, ਬੜਾ ਉਹਨੂੰ ਮਜ਼ਾਕ ਦੇ ਤੌਰ ਤੇ ਵੀ ਆਪੋਜੀਸ਼ਨ ਧਿਰਾਂ ਜਿਹੜੀਆਂ ਚੱਕਦੀਆਂ ਸੀ ਵੀ ਇਹ ਤਾਂ ਐਵੇਂ ਬੋਗੀ ਕ੍ਰੀਏਟ ਕਰ ਰਹੇ ਹੈਗੇ ਫੋਰਨ ਹੈਂਡ ਦੀ, ਵੀ ਜੋ ਕੁਛ ਹਿੰਦੁਸਤਾਨ ਦੇ ਅੰਦਰ ਇੰਟਰਨਲੀ ਹੋ ਰਿਹਾ ਇਹਦੇ ਪਿੱਛੇ ਬਾਹਰ ਦੀ ਸਾਜਿਸ਼ ਹੈ। ਲੇਕਿਨ ਆਉਣ ਵਾਲੇ ਸਮੇਂ ਨੇ ਇਸ ਨੂੰ ਪ੍ਰੂਵ ਕੀਤਾ ਹੈਗਾ, ਔਰ ਖਾਸ ਕਰਕੇ ਟੈਕਨੋਲੋਜੀ ਜਿਹੜੀ ਹੈਗੀ ਹੈ ਉਹਦਾ ਹੀ ਡਿਵੈਲਪਮੈਂਟ ਜਿਹੜੀ ਹੈਗੀ ਹੈ ਉਹਨੇ ਇਸ ਨੂੰ ਹੋਰ ਵੀ ਸਫਿਸਟੀਕੇਟ ਕਰ ਦਿੱਤਾ ਹੈਗਾ, ਔਰ ਇਹ ਚੀਜ਼ਾਂ ਸਾਰੀਆਂ ਇੰਟਰਲਿੰਕਡ ਆ। ਹੁਣ ਤੁਸੀਂ ਇੱਕ ਸਵਾਲ ਕੀਤਾ ਸੀ ਵੀ ਜੀ ਗੈਂਗਸਟਰ ਕਿਹਨਾਂ ਦੀ ਪੈਦਾਇਸ਼ ਹੈ, ਦੇਖੋ ਜੀ ਜ਼ਮੀਨ ਤਾਂ ਇਹੀ ਹੈਗੀ ਨਾ, ਉਹ ਸਾਰਾ ਕੁਛ ਪੈਦਾਇਸ਼ ਇੱਥੋਂ ਹੀ ਹੁੰਦੀ ਹੈਗੀ ਹੈ, ਔਰ ਇਹਦੇ ਲਈ ਜਿਹੜਾ ਜ਼ਿੰਮੇਵਾਰੀ ਹੈਗੀ ਹੈ ਉਹ ਤਾਂ ਹਾਕਮ ਜਿਹੜੀਆਂ ਧਿਰਾਂ ਹੁੰਦੀਆਂ, ਜਮਾਤਾਂ ਹੁੰਦੀਆਂ ਜਿਹੜੀਆਂ ਗਵਰਨ ਕਰਦੀਆਂ ਹੈਗੀਆਂ, ਜਿਹਨਾਂ ਨੂੰ ਅਸੀਂ ਮੈਂਡੇਟ ਦਿੱਤਾ ਹੈਗਾ ਕਿ ਸਾਨੂੰ ਉਹ ਸਮਾਜਿਕ ਸੁਰੱਖਿਆ ਪ੍ਰਦਾਨ ਕਰਨ, ਸਾਨੂੰ ਉਹ ਨੈਸ਼ਨਲ ਸੁਰੱਖਿਆ ਪ੍ਰਦਾਨ ਕਰਨ, ਸਾਨੂੰ ਉਹ ਇੰਟਰਨਲ ਅੰਦਰੂਨੀ ਸੁਰੱਖਿਆ ਪ੍ਰਦਾਨ ਕਰਨ, ਇਹ ਜ਼ਿੰਮੇਵਾਰੀ ਉਹਨਾਂ ਦੀ ਬਣਦੀ ਹੈਗੀ ਹੈ, ਔਰ ਉਹਦੇ ਲਈ ਅਸੀਂ ਜਿਹੜੇ ਲੋਕ ਹੈਗੇ ਆ ਬਕਾਇਦਾ ਟੈਕਸ ਦਿੰਦੇ ਹਾਂ। ਠੀਕ, ਇਹ ਬੜਾ ਮਹੱਤਵਪੂਰਨ ਪੁਆਇੰਟ ਤੁਸੀਂ ਚੱਕਿਆ ਚੰਨੀ ਸਾਹਿਬ। ਲੋਕ ਟੈਕਸ ਅਦਾ ਕਰਦੇ ਆ, ਸਵਾਲ ਇਸ ਕਰਕੇ ਆ ਰਿਹਾ ਕਿ ਜਦੋਂ ਇਹੋ ਜਿਹੀ ਘਟਨਾ ਆਉਂਦੀ ਆ ਲੋਕ ਸਹਿਮ ਜਾਂਦੇ ਆ, ਲੋਕ ਡਰ ਜਾਂਦੇ ਆ। ਅਸੀਂ ਲੋਕਾਂ ਨੂੰ ਡਰਾਉਣ ਦਾ ਕੰਮ ਨਹੀਂ ਕਰਦੇ, ਨਾ ਅਸੀਂ ਚਾਹੁੰਦੇ ਹਾਂ ਕਿ ਲੋਕ ਸਹਿਮਣ। ਚੰਨੀ ਸਾਹਿਬ, ਇਸ ਨੂੰ ਆਮ ਵਰਤਾਰਿਆਂ ਵਾਂਗੂ ਹੀ ਵਰਤਾਰਿਆਂ ਮੰਨਿਆ ਜਾਵੇ, ਜੋ ਰਾਜੂ ਵਿਲੀਅਮ ਹਰਾ ਨੇ ਪਹਿਲੇ ਸੈਗਮੈਂਟ ਦੇ ਵਿੱਚ ਕਿਹਾ ਸੀਗਾ, ਜਾਂ ਤੁਸੀਂ ਇਸ ਤੋਂ ਅੱਗੇ ਸੋਚਦੇ ਹੋ ਕਿਉਂਕਿ ਤੁਹਾਡੀ ਪਾਕਿਸਤਾਨ ਪ੍ਰਤੀ ਪਾਲਿਸੀ ਕੁਛ ਹੋਰ ਰਹਿੰਦੀ ਹੈ? ਚੰਨੀ ਸਾਹਿਬ, ਦੇਖੋ ਜਿਹੜੀ ਬਹੁਤ ਸਿਆਣੀ ਔਰ ਅੱਛੀ ਗੱਲ ਰਾਜੂ ਵਿਲੀਅਮ ਜੀ ਕਹਿ ਰਹੇ ਨੇ, ਜਿਹੜੀ ਸਟੇਟ ਹੁੰਦੀ ਹੈ ਉਹਦਾ ਕਨਸੈਪਟ ਇਹ ਹੁੰਦਾ ਹੈ ਕਿ ਜਿਹੜੇ ਸਿਟੀਜ਼ਨਸ ਨੇ ਜਾਂ ਜਿਹੜੇ ਨਾਗਰਿਕ ਨੇ ਉੱਥੋਂ ਦੇ, ਉਹ ਆਪਣੇ ਜਿਹੜੇ ਹੱਕ ਨੇ ਉਹ ਸਰੈਂਡਰ ਕਰਦੇ ਨੇ, ਪਰਸਨਲ ਲਿਬਰਟੀ ਵੀ ਸਰੈਂਡਰ ਕਰਦੇ ਨੇ, ਔਰ ਉਹ ਇੱਕ ਸਟੇਟ ਦੀ ਫਾਰਮੇਸ਼ਨ ਇਸ ਕਰਕੇ ਹੁੰਦੀ ਹੈ ਕਿ ਉੱਥੇ ਰਾਈਟ ਟੂ ਲਾਈਫ ਐਂਡ ਰਾਈਟ ਟੂ ਲਿਬਰਟੀ ਜਿਹੜਾ ਹੈਗਾ ਉਹ ਜਿਹੜੀ ਸਾਡੀ ਗਵਰਨਮੈਂਟ ਆ ਉਹ ਸਾਨੂੰ ਗਰੰਟੀ ਕਰੇ, ਔਰ ਉਸੇ ਕਰਕੇ ਸਾਰਾ ਟੈਕਸ ਦਿੱਤਾ ਜਾਂਦਾ, ਸਾਰੀਆਂ ਗਵਰਨੈਂਸ ਜਿਹੀਆਂ ਚੀਜ਼ਾਂ ਹੈਗੀਆਂ ਉਹ ਹੁੰਦੀਆਂ ਨੇ। ਇਹ ਮੈਂ ਕਹਾਂਗਾ ਜਿਸ ਤਰ੍ਹਾਂ ਕਲੇਰ ਸਾਹਿਬ ਨੇ ਵੀ ਕਿਹਾ ਕਿ ਇਸ ਵੇਲੇ 4.5 ਸਾਲਾਂ ਦੇ ਵਿੱਚ ਜਿਹੜੀ ਪੰਜਾਬ ਦੀ ਸਰਕਾਰ ਹੈਗੀ ਹੈ ਉਹ ਪੁਲਿਸ ਦੇ ਪੱਖੋਂ, ਹੋਮ ਮਿਨਿਸਟਰੀ ਦੇ ਪੱਖੋਂ, ਜੇਲ੍ਹਾਂ ਦੇ ਪੱਖੋਂ ਜਿੰਨੀਆਂ ਮਰਜ਼ੀ ਨਾਕਾਮੀਆਂ ਗਿਣ ਲਓ, ਮਤਲਬ ਇੱਥੋਂ ਤੱਕ ਕਿ ਜੇਲ੍ਹਾਂ ਦੇ ਵਿੱਚ ਮੋਬਾਈਲ ਫੋਨ ਜਾਈ ਜਾਂਦੇ ਨੇ, ਉੱਥੋਂ ਲੋਕ ਆਪਰੇਟ ਕਰੀ ਜਾਂਦੇ ਨੇ, ਉਹ ਇਹਨਾਂ ਦੇ ਬੰਦੇ ਵੀ ਨਹੀਂ ਛੱਡਦੇ, ਦੂਜੇ ਬੰਦੇ ਵੀ ਨਹੀਂ ਛੱਡਦੇ, ਔਰ ਮਤਲਬ ਜੰਗਲ ਰਾਜ ਕਿਹਾ ਜਾ ਸਕਦਾ ਹੈ। ਚੰਨੀ ਸਾਹਿਬ, ਜਿਹੜੀ ਤੁਸੀਂ ਇਲਜ਼ਾਮ ਲਾ ਰਹੇ ਹੋ ਕਾਂਗਰਸ ਸਰਕਾਰ ਤੇ, ਇਹ ਸੁਰੱਖਿਆ ਵਾਲਾ ਮਾਮਲਾ ਸਰ ਸਟੇਟ ਸਬਜੈਕਟ ਹੁੰਦਾ ਹੈ ਚੰਨੀ ਸਾਹਿਬ? ਇਹ ਜਿਹੜਾ ਲਾ ਐਂਡ ਆਰਡਰ ਹੈਗਾ ਉਹ ਸਟੇਟ ਸਬਜੈਕਟ ਹੈਗਾ, ਜਿਹੜਾ ਬਾਰਡਰ ਹੈਗਾ ਉਹ ਇੰਟਰਨੈਸ਼ਨਲ ਸਬਜੈਕਟ ਹੈ। ਸੋ ਇਸ ਕਰਕੇ ਜਿਹੜਾ ਕੁਛ ਵਿਦ ਇਨ ਦੀ ਸਟੇਟ ਹੋ ਰਿਹਾ ਉਹਨੂੰ ਸਟੇਟਾਂ ਨੇ ਕੰਟਰੋਲ। ਚਲੋ ਚੰਨੀ ਸਾਹਿਬ ਮੇਰੇ ਦੋ ਸਵਾਲਾਂ ਦਾ ਜਵਾਬ ਦੇ ਦਿਓ ਕਿਰਪਾ ਕਰਕੇ। ਜੇ ਸਰਹੱਦ ਪਾਰ ਤੋਂ ਸਾਜਿਸ਼ ਹੈ, ਇਹ ਨਾਕਾਮੀ ਕਿੰਦੀ ਹੈ? ਦੇਖੋ ਇਹਨੂੰ ਕਾਊਂਟਰ ਕਰਾਂਗੇ ਜੇ ਨਾਕਾਮੀ, ਇਹ ਜਿਹੜਾ ਸਿਸਟਮ ਹੈਗਾ ਇਹ ਜਿੰਨੇ ਵੀ ਉਹ ਅਨਸਟੇਬਲ ਕੰਟਰੀ ਹੈ ਉਹਨਾਂ ਨੂੰ ਸਮਝ ਨਹੀਂ ਆਉਂਦੀ ਵੀ ਕੀ ਕਰੀਏ ਕੀ ਨਾ ਕਰੀਏ। ਉਹਨਾਂ ਦੀ ਜਿਹੜੀ ਫੌਜ ਹੈ ਉਹਦਾ ਸਰਵਾਈਵਲ ਹੀ ਫੌਜੀ ਰਾਜ ਦਾ ਭਾਰਤ ਨੂੰ ਛੇੜ ਛੇੜ ਕੇ ਉਹ ਹੈਗਾ। ਪਰ ਮੈਂ ਇਹ ਕਹਾਂਗਾ ਕਿ ਸਾਨੂੰ ਜਾ ਕੇ ਉੱਧਰ ਜੱਫੀਆਂ ਨਹੀਂ ਪਾਉਣੀਆਂ ਚਾਹੀਦੀਆਂ। ਉਹ ਸੀਐਮ ਸਾਹਿਬ ਨੇ ਵੀ ਨਹੀਂ
ਲਾਈਕ ਕੀਤਾ ਸੀਗਾ ਉਹ ਜੱਫੀਆਂ ਸਾਨੂੰ ਮਹਿੰਗੀਆਂ ਪੈ ਸਕਦੀਆਂ ਨੇ। ਜਿਹੜਾ ਸੱਪ ਹੈ ਉਹਨੂੰ ਤੁਸੀਂ ਜਿੰਨਾ ਮਰਜ਼ੀ ਦੁੱਧ ਪਿਆ ਲਓ, ਉਹਨੂੰ ਜਦੋਂ ਟਾਈਮ ਲੱਗੂਗਾ ਉਹਨੇ ਡੰਗ ਮਾਰਨਾ ਹੀ ਮਾਰਨਾ। ਠੀਕ ਹੈ ਬਲੀਵਾਲ ਜੀ, ਇਹ ਹੁਣ ਇਸ਼ੂ ਹੈ ਜਿਹੜਾ ਉਹ ਡਾਈਵਰਟ ਹੋਰ ਹੋਣ ਜਾ ਰਿਹਾ ਅਤੇ ਡਾਈਵਰਟ ਕੀਤਾ ਚੰਨੀ ਸਾਹਿਬ ਨੇ, ਇਹ ਜੱਫੀਆਂ ਦਾ ਨਤੀਜਾ। ਬਲੀਵਾਲ ਜੀ ਤੁਸੀਂ ਸਹਿਮਤ ਹੋ ਇਹਦੇ ਨਾਲ? ਬਿਲਕੁਲ, ਜਿਹੜੇ ਚੰਨੀ ਸਾਹਿਬ ਕਹਿ ਰਹੇ ਨੇ ਉਹ ਜੱਫੀਆਂ ਦਾ ਨਤੀਜਾ ਹੈ, ਕਿਉਂਕਿ ਨਵਾਜ਼ ਸ਼ਰੀਫ ਨਾਲ ਪਾਉਣ ਇਹ ਗਏ ਸੀ, ਸ਼ੌਲ ਇਹ ਲੈ ਕੇ ਗਏ ਸੀ, ਬਿਰਿਆਨੀ ਇਹ ਖਾ ਕੇ ਆਏ ਸੀ, ਚਾਈਨਾ ਵਾਲਿਆਂ ਨੂੰ ਝੂਟੇ ਇੱਥੇ ਦਵਾਏ ਸੀ, ਉਹ ਕਿਹੜੇ ਬਾਗ ਤੇ ਬੈਠੇ ਸੀ ਉਹ ਵੀ ਇਹਨਾਂ ਨੇ ਕਰਵਾਇਆ ਸੀ, ਉਹਨਾਂ ਦੇ ਨਤੀਜੇ ਭੁਗਤ ਰਹੇ ਹੈ ਤੇ ਉਹ ਭੁਗਤਦੇ ਆ ਪੰਜਾਬ ਹੈ, ਕਿਉਂਕਿ ਪੰਜਾਬ ਇੱਕ ਬਾਰਡਰ ਸਟੇਟ ਹੈ ਤੇ ਬਾਰਡਰ ਤੋਂ ਇਹ ਕਾਰਵਾਈਆਂ ਹੋ ਰਹੀਆਂ। ਮੇ ਬੀ ਕੋਈ ਚੀਜ਼ਾਂ ਦੱਸਾਂ ਕੀ ਹੈ ਕੇਪੀ ਜੀ, ਅਗਰ ਇਹਨੂੰ ਵਾਈਡਰ ਐਂਡਰ ਤੇ ਲੈ ਕੇ ਜਾਈਏ ਤਾਂ ਬਹੁਤ ਕੁਜੇਰੇ ਵਿੱਚੋਂ ਐਸੀਆਂ ਕਾਨਸੋਈਆਂ ਨਿਕਲ ਸਕਦੀਆਂ, ਪਰ ਗੱਲ ਇਹ ਹੈ ਕਿ ਜਿਵੇਂ ਸਟੇਟ ਅਸੀਂ ਬਾਰਡਰ ਸਟੇਟ ਹੈ, ਜਿਹੜੇ ਪਾਕਿਸਤਾਨ ਦੇ ਲੋਕ ਨੇ ਉਹ ਇੱਥੇ ਇਹ ਚੀਜ਼ਾਂ ਪੁਰਾਣੇ ਦਿਨਾਂ 'ਚ ਆਪਾਂ ਵੇਖੀਆਂ ਵੀ, ਚਾਹੇ ਉਹ ਜੰਮੂ ਕਸ਼ਮੀਰ ਦਾ ਬਾਰਡਰ ਆ, ਸਾਡਾ ਬਾਰਡਰ, ਰਾਜਸਥਾਨ ਦਾ ਕੋਈ ਬਾਰਡਰ ਏਰੀਆ ਵਾ, ਉਹ ਇਹ ਚੀਜ਼ਾਂ ਪਨਪਦੀਆਂ ਨੇ ਤੇ ਉਹਨੂੰ ਕੰਟਰੋਲ ਕਰਨਾ ਲੋਕਲ ਪੁਲਿਸ ਤੇ ਜਿਹੜੀ ਸਾਡੀ ਕੀ ਹੈ BSF ਜਾਂ ਉੱਥੇ ਬਾਰਡਰ ਸਿਕਿਉਰਿਟੀ ਫੋਰਸਿਸ ਹੋਰ ਬੈਠੀਆਂ ਨੇ, ਉਹ ਇਹਨਾਂ ਨੂੰ ਕੰਟਰੋਲ ਕਰਦੀਆਂ। ਤੇ ਸਾਡੀ ਕੋਸ਼ਿਸ਼ ਇਹੀ ਹੈ ਜਿਵੇਂ ਚੰਨੀ ਸਾਹਿਬ ਨੇ ਪਹਿਲਾਂ ਕਿਹਾ ਕਿ ਸਟੇਟ ਗੌਰਮੈਂਟ ਦਾ ਪਹਿਲਾ ਫਰਜ਼ ਆ ਆਪਦੇ ਨਾਗਰਿਕਾਂ ਦੀ ਸੁਰੱਖਿਆ, ਸੈਂਟਰ ਗੌਰਮੈਂਟ ਦਾ ਇਹੋ ਹੀ ਫਰਜ਼ ਬਣਦਾ। ਹੁਣ ਇਹਦੇ 'ਚ ਮੈਂ ਕਹਾਂ ਕਿ ਸੈਂਟਰ ਦਾ ਫੇਲੀਅਰ ਸੀ ਕਿ ਆ ਕਿਵੇਂ ਗਏ, ਕਿਵੇਂ ਪਿਛਲੇ ਦਿਨ ਜੰਮੂ ਦੇ ਵਿੱਚ ਡਰੋਨ ਰਾਹੀਂ ਹਮਲਾ ਹੋਇਆ ਜਾਂ ਬਾਕੀ ਚੀਜ਼ਾਂ ਆਈਆਂ, ਡਰੋਨ ਦੀ ਵਰਤੋਂ ਹੋ ਰਹੀ ਹੈ, ਅੱਗੇ ਜਾ ਕੇ ਹੋ ਰਹੀਆਂ ਜਿਹੜੀਆਂ ਚੀਜ਼ਾਂ ਆਪਾਂ ਨੂੰ ਦੇਖਣ ਨੂੰ ਮਿਲ ਸਕਦੀਆਂ ਨੇ, ਕਿਉਂਕਿ ਜਿਵੇਂ ਮਾਈਂਡ ਸੈਟ ਹੈ ਆਪਾਂ ਪਾਕਿਸਤਾਨ ਦਾ, CM ਸਾਹਿਬ ਬੜੇ ਇਸ ਪ੍ਰਤੀ ਬੜੇ ਸਖਤ ਨੇ, ਕਿਉਂਕਿ ਚੰਨੀ ਸਾਹਿਬ ਦਾ ਸਵਾਲ ਇਸ ਕਰਕੇ ਸੀਗਾ, CM ਸਾਹਿਬ ਨੇ ਕੁਐਸਚਨ ਕੀਤੇ ਸੀਗਾ। ਠੀਕ ਹੈ ਬਲੀਵਾਲ ਜੀ, ਚੰਨੀ ਸਾਹਿਬ ਦਾ ਸਵਾਲ ਇਸ ਕਰਕੇ ਸੀਗਾ ਜੱਫੀ ਵਾਲਾ ਕਿ ਉਹ ਚਾਹੁੰਦੇ ਆ ਕਿ ਸਿੱਧੂ ਸਾਹਿਬ ਨੇ ਇਸ ਪੂਰੇ ਮੁੱਦੇ ਤੇ ਟਵੀਟ ਤੱਕ ਵੀ ਨਹੀਂ ਕੀਤਾ, ਸਟੇਟਮੈਂਟ ਤਾਂ ਬਹੁਤ ਦੂਰ ਦੀ ਗੱਲ ਹੈ, ਟਵੀਟ ਤੱਕ ਵੀ ਨਹੀਂ ਕੀਤਾ ਉਹਨਾਂ ਨੇ, ਅਕਸਰ ਟਵੀਟ ਕਰਦੇ ਆ ਉਹ, ਕਿਉਂ ਨਹੀਂ ਬੋਲਦੇ ਪਏ ਇਸ ਮੁੱਦੇ ਤੇ, ਇਸ ਕਰਕੇ ਸਵਾਲ ਕਰ ਰਹੇ ਮਿਸਟਰ ਚੰਨੀ। ਮੈਂ ਇੱਕ ਬੇਨਤੀ ਕਰਦਾ ਕਿ ਸਿੱਧੂ ਸਾਹਿਬ ਸਾਡੀ ਪਾਰਟੀ ਦੇ ਪ੍ਰਧਾਨ ਨੇ, ਮੁੱਖ ਮੰਤਰੀ ਤੇ DGP ਜਿਨ੍ਹਾਂ ਦੇ ਹੱਥ ਦੇ ਵਿੱਚ ਸਾਰੀ ਇਹ ਬਾਗਡੋਰ ਆ, ਉਹ ਇਸ ਚੀਜ਼ ਤੇ ਕੰਮ ਕਰ ਰਹੇ ਨੇ, ਉਹਨਾਂ ਨੇ ਪਾਰਟੀ ਚਲਾਣੀ ਹੈ ਕਿ ਇੱਥੇ ਆ ਕੇ ਕ੍ਰੋਸ ਬਾਰਡਰ ਦੇ ਉੱਪਰ ਹੋ ਰਹੀਆਂ ਐਕਟੀਵਿਟੀਆਂ ਨੂੰ ਦੇਖਣਾ ਜਾਂ ਸਿੱਧੂ ਸਾਹਿਬ ਨੇ? ਮੈਂ ਤਾਂ ਨਵਾਜ਼ ਸ਼ਰੀਫ ਵਾਲੀ ਬਿਰਿਆਨੀ ਤਾਂ ਹੀ ਯਾਦ ਕਰਾ, ਝੂਠੇ ਵੀ ਯਾਦ ਕਰਾ, ਤੇ ਉਹ ਵੀ ਯਾਦ ਕਰਨ ਨੂੰ ਕਿਹਨੇ ਦਵਾਏ ਸੀਗੇ ਚੰਨੀ ਸਾਹਿਬ? ਚਲੋ ਉਹ ਵੈਸੇ ਟਵੀਟ ਦੇਖ ਲਈਓ, ਡਰੱਗ ਟ੍ਰੇਡ ਬਾਰੇ ਬੋਲਦੇ ਪਏ ਆ ਉਹ, STF ਬਾਰੇ ਬੋਲਦੇ ਪਏ ਆ, ADGP ਹਰਪ੍ਰੀਤ ਸਿੱਧੂ ਬਾਰੇ, ਉਹਨਾਂ ਬਾਰੇ ਸਾਰੇ ਉਹਨਾਂ ਟਵੀਟ ਉਹਨਾਂ ਨੇ ਕੀਤੇ ਹੋਏ ਆ ਸਰ। ਮੈਂ ਤਾਂ ਹੀ ਚੰਨੀ ਸਾਹਿਬ, ਮੈਨੂੰ ਪਤਾ ਤੁਸੀਂ ਕਿਹੜਾ ਸਵਾਲ ਕਰ ਰਹੇ ਹੋ। ਕਲੀਅਰ ਸਾਹਿਬ, ਹੁਣ ਜੋ ਬਲੀਵਾਲ ਸਾਹਿਬ ਨੇ ਕਿਹਾ ਅਤੇ ਜੋ ਚੰਨੀ ਸਾਹਿਬ ਨੇ ਕਿਹਾ, ਇਹ ਕਹਿੰਦੇ ਉਹ ਕਹਿੰਦੇ ਜੱਫੀਆਂ ਨਤੀਜਾ, ਇਹ ਵੀ ਕਹਿੰਦੇ ਜੱਫੀਆਂ ਨਤੀਜਾ, ਅਕਾਲੀ ਦਲ ਹੁਣ ਮੁਸ਼ਕਲ ਵਿੱਚ ਫਸਿਆ ਹੋਇਆ, ਅਕਾਲੀ ਦਲ ਕੀ ਕਹੂਗਾ ਇਸ ਪੂਰੇ ਮੁੱਦੇ? ਨਹੀਂ, ਮੈਂ KP ਜੀ ਬੜੀ ਸਪਸ਼ਟ ਹਾਂ, ਅਕਾਲੀ ਦਲ ਕਿਸੇ ਦੁਵਿਧਾ ਦੇ ਵਿੱਚ ਨਹੀਂ ਹੈਗਾ। ਜਿੰਨੀ ਪੰਜਾਬ ਦੇ ਵਿੱਚ ਕ੍ਰੋਸ ਬਾਰਡਰ ਟੈਰਰਿਜ਼ਮ ਹੈ, ਇਹਦੇ 'ਚ ਕੀ ਦੋ ਰਾਏ? ਪਾਕਿਸਤਾਨ ਤੋਂ ਮਡਿਊਲ ਆਪਰੇਟ ਹੋ ਰਹੇ ਨੇ, ਪਾਕਿਸਤਾਨ ਆਕੂਪਾਈਡ ਕਸ਼ਮੀਰ ਤੋਂ ਹੋ ਰਿਹਾ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਸੋ ਕਿਤੇ ਨਾ ਕਿਤੇ ਇਹ ਚੀਜ਼ਾਂ ਲਈ ਤਾਂ ਹਮੇਸ਼ਾ ਹੀ ਪੰਜਾਬ ਭੋਗੀ ਰਿਹਾ। ਇਹ ਜਿਹੜੀ ISI ਉਰੇ ਆਪਰੇਟ ਕਰਦੀ, ਕਿੱਥੋਂ ਕਰ ਰਹੀ? ਪਾਕਿਸਤਾਨ ਤੋਂ ਕਰ ਰਹੀ ਹੈ। ਸੋ ਇਹ ਚੀਜ਼ਾਂ ਨੂੰ ਜੇ ਆਪਾਂ ਡਿਨਾਏ ਕਰਾਂਗੇ ਤਾਂ ਡਿਨਾਏ ਹੋ ਨਹੀਂ ਸਕਦੀਆਂ ਪੰਜਾਬ ਦੇ ਹਾਲਾਤ। ਮੈਂ ਇਹ ਗੱਲ ਕਹਿ ਰਿਹਾ ਕਿ ਉਹ ਤਾਂ ਹੈ ਹੀ ਹੈ, ਪਰ ਕਿਤੇ ਪੰਜਾਬ ਜਿਹੜਾ ਕੁਝ ਇਸ ਟਾਈਮ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਸਾਨੂੰ ਡਬਲ ਚੈਲੰਜ ਖੜਾ ਹੋ ਗਿਆ ਪੰਜਾਬ ਸਰਕਾਰ ਦੀ ਮਾੜੀ ਕਾਰਗੁਜ਼ਾਰੀ ਕਰਕੇ, ਕਿਉਂਕਿ ਮੁੱਖ ਮੰਤਰੀ ਸਾਹਿਬ ਦਾ ਐਡਮਿਨਿਸਟ੍ਰੇਟਿਵ ਕੰਟਰੋਲ ਇੰਨਾ ਲੂਜ਼ ਹੋ ਚੁੱਕਿਆ ਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਤੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ, ਜਿਹਦਾ ਜ਼ਿੰਦਾ ਐਗਜ਼ਾਮਪਲ ਹੈਗਾ ਕਿ ਮੋਹਾਲੀ ਜਿਹੜਾ ਰਾਜਧਾਨੀ ਦੇ ਨਾਲ ਹੈ, ਉੱਥੇ ਦਿਨ ਦਿਹਾੜੇ 5 ਵਿਅਕਤੀਆਂ ਵੱਲੋਂ ਇੱਕ ਜੱਥੇ ਵਿਅਕਤੀ ਨੂੰ ਮਾਰਕੀਟ ਦੇ ਵਿੱਚ ਗੋਲੀਆਂ ਮਾਰੀਆਂ ਗਈਆਂ। ਇਹਨੂੰ ਹੁਣ ਤੁਸੀਂ ਪਾਕਿਸਤਾਨ ਨਾਲ ਜੋੜ ਨਹੀਂ ਸਕਦੇ, ਇਹ ਤਾਂ ਉਰੇ ਦੀ ਲਾਅ ਐਂਡ ਆਰਡਰ ਦੀ ਪ੍ਰੋਬਲਮ ਹੈ, ਪੰਜਾਬ ਦੀ ਪ੍ਰੋਬਲਮ ਹੈ, ਇਹਦੇ ਬਾਰੇ ਕੀ ਕਹਿਣਾ ਬਲੀਵਾਲ ਸਾਹਿਬ? ਚਲੋ ਮੈਂ ਇੱਕ ਛੋਟਾ ਜਿਹਾ ਹੋਰ ਬ੍ਰੇਕ ਲਊਂਗਾ, ਬ੍ਰੇਕ ਤੋਂ ਵਾਪਸ ਆ ਰਹੇ ਹਾਂ, ਰਾਜੂ ਜੀ ਆ ਰਹੇ ਹਾਂ, ਬ੍ਰੇਕ ਤੋਂ ਬਾਅਦ ਆਖਰੀ ਹਿੱਸੇ ਵਿੱਚ ਆਊਂਗਾ। ਸਰਹੱਦ ਪਾਰ ਤੋਂ ਕਿਹੜੀ ਸਾਜਿਸ਼? ਅਸੀਂ ਸਵਾਲ ਬਹੁਤ ਸਾਰੇ ਕਰਨੇ ਹਾਂ, ਵਾਪਸ ਆ ਰਹੇ ਹਾਂ। ਪੰਜਾਬ ਦੀ ਸ਼ਾਂਤੀ ਨੂੰ ਲਾਂਬੂ ਲਾਉਣ ਵਾਲੀ ਸਾਜਿਸ਼ ਵਿਰੁੱਧ ਕਿਹੜੇ ਅਲਰਟ ਦੀ ਲੋੜ ਹੈ? ਹਾਂਜੀ ਰਾਜੂ ਵਿਲੀਅਮ, ਕੀ ਕਹਿਣਾ ਚਾਹ ਰਹੇ ਸੀ ਤੁਸੀਂ? ਬੋਲੋ। ਮੈਂ ਲਾਅ ਐਂਡ ਆਰਡਰ ਤੇ ਕਰ ਰਹੇ ਨੇ ਔਰ ਪੋਲੀਟੀਕਲ ਪਾਰਟੀਜ਼ ਦੇ ਸਤਿਕਾਰਯੋਗ ਰਿਪ੍ਰੈਜ਼ੈਂਟੇਟਿਵਸ ਨੇ। ਮੈਂ ਜਿਹੜੀ ਗੱਲ ਕਰ ਰਿਹਾ ਸੀਗਾ, ਆਪਾਂ ਜਿੱਥੋਂ ਗੱਲ ਸ਼ੁਰੂ ਕੀਤੀ ਸੀਗੀ, ਇਹ ਡਰੋਨ ਦਾ ਜਿਹੜਾ ਹੈਗਾ ਦੇ ਰਾਹੀਂ ਜਿਹੜਾ ਹੈਗਾ ਇੱਕ ਘੁਸਪੈਠ ਜਿਹੜੀ ਹੋ ਰਹੀ ਹੈ ਕ੍ਰੋਸ ਬਾਰਡਰ, ਔਰ ਇਹਦਾ ਕੀ ਅਸਰ ਹੈਗਾ, ਇਹ ਸਾਡੇ ਵਾਸਤੇ ਇੱਕ ਨਵਾਂ ਚੈਲੇਂਜ ਹੈ ਸਾਡੇ ਨੈਸ਼ਨਲ ਸਿਕਿਉਰਿਟੀ। ਮੈਂ ਕਿੱਥੇ ਗੱਲ ਇਹ ਕਰਨਾ ਚਾਹੁੰਦਾ ਹੈਗਾ ਕਿ ਵੀ ਇੱਕ ਦੂਜੇ ਨੂੰ ਬਲੇਮ ਕਰਨਾ ਕਿ ਐਂ ਹੋ ਗਿਆ, ਇਹਨਾਂ ਦੇ ਰਾਜ ਹੋ ਗਿਆ, ਉਹਨਾਂ ਦੇ ਰਾਜ ਹੋ ਗਿਆ, ਇੱਕ ਬੜੀ ਸਾਫ਼ ਸਪਸ਼ਟ ਤਥਾਤ
ਤੱਥਾਂ ਦੇ ਆਧਾਰ ਜਿਹੜੀ ਗੱਲ ਉਹ ਹੈਗੀ ਹੈ ਕਿ ਤੁਸੀਂ ਦੇਖੋ ਕਿ ਇਹ ਜਿਹੜਾ ਡਰੋਨ ਵਾਲਾ ਹੁਣ ਹੋਇਆ ਜਿਹਨੂੰ ਇੰਨਾ ਸੈਂਸੇਸ਼ਨਲਾਈਜ਼ ਕੀਤਾ ਜਾ ਰਿਹਾ ਹੈ, ਇਹ ਜਦੋਂ ਉਹ ਡਰੋਨ ਦੇ ਨਾਲ ਉਹ ਜਿਹੜੀ ਸਮੱਗਰੀ ਇੱਥੇ ਹੈ, ਜੋ ਹਥਿਆਰ ਹੈ, ਜੋ ਹਾਰਡਵੇਅਰ ਹੈ, ਜੋ ਗੋਲੀਆਂ ਹੈ, ਉਹ ਇੱਥੇ ਜਦੋਂ ਉਹਨਾਂ ਨੇ ਡੇਗ ਦਿੱਤੀਆਂ ਉਦੋਂ ਬਾਅਦ ਰਿਕਵਰ ਹੋਈਆਂ। ਜਦੋਂ ਦਾ ਡਰੋਨ ਉੱਥੋਂ ਉੱਡਿਆ ਅਕਰੋਸ ਦਾ ਬਾਰਡਰ, ਉਦੋਂ ਤਾਂ ਪਤਾ ਨਹੀਂ ਲੱਗਿਆ ਉਹਦਾ। ਨੰਬਰ ਦੋ, ਮੈਂ ਇੱਕ ਗੱਲ ਧਿਆਨ ਚ ਲਾਉਣਾ, ਕੋਈ ਇਹ ਪਹਿਲਾ ਕੇਸ ਨਹੀਂ ਹੈਗਾ ਗਾ। ਇਸ ਤੋਂ ਪਹਿਲਾਂ 2019 ਦੇ ਵਿੱਚ ਜੁਲਾਈ ਅਗਸਤ ਦੇ ਵਿੱਚ ਪਹਿਲੀ ਕੰਸਾਈਨਮੈਂਟ ਜਿਹੜੀ ਹੈ ਸਪੋਟ ਕੀਤੀ ਗਈ ਸੀ ਕਿ ਜਦੋਂ ਉਹ ਇੱਥੇ ਆਪਣਾ ਸਮਾਨ ਸੁੱਟ ਦਿੱਤਾ ਉਹਨਾਂ ਨੂੰ, ਚਾਹੇ ਉਹ ਉਹਦੇ ਚ ਨਵੀਂ ਡਿਵੈਲਪਮੈਂਟ ਹੈਗੀ ਹੈ ਕਿ ਇਹ ਜਿਹੜਾ ਟਿਫਨ ਬੰਬ ਜਿਹਨੂੰ ਕਹਿ ਰਹੇ ਹੈ, ਜਿਹੜਾ ਜਿਹੜਾ IED ਹੈਗੀ ਹੈ, ਠੀਕ ਹੈ ਜੀ, ਜਿਹੜੀ ਕਿ ਬਲਾਸਟ ਹੋ ਜੇ ਤਾਂ ਉਹ ਜਾਨ ਜਾ ਸਕਦੀ ਹੈਗੀ ਹੈ, ਔਰ ਉਹਦੇ ਨਾਲ ਟੈਰਰ ਕ੍ਰੀਏਟ, ਜਿਹੜਾ ਇਹ ਟੈਰਰ ਕ੍ਰੀਏਟ ਕਰਨ ਦੀ ਹੀ ਇੱਕ ਜਿਹਨੂੰ ਕਹਿ ਲਓ ਕਿ ਇੱਕ ਤਰੀਕਾ ਹੈਗਾ ਕਿ ਤੁਸੀਂ ਇਹ ਕਰੋ। ਇਹਦੇ DGP ਸਾਹਿਬ ਨੇ ਕਿਹਾ ਕਿ ਹੋ ਸਕਦਾ ਹੈਗਾ ਕੋਈ ਹਾਈ ਵੈਲਿਊ ਟਾਰਗੇਟ ਉਹਨਾਂ ਨੇ ਕਰਨਾ ਹੋਵੇ। ਹੁਣ ਪਿੰਡ ਦੇ ਵਿੱਚ ਹਾਈ ਵੈਲਿਊ ਟਾਰਗੇਟ ਤਾਂ ਨਹੀਂ ਹੋਏਗਾ ਨਾ, ਉੱਥੇ ਜੇ ਕੋਈ ਚੱਕੇਗਾ ਤਾਂ ਸਭ ਤੋਂ ਪਹਿਲਾਂ ਤਾਂ ਉੱਥੋਂ ਦਾ ਕੋਈ ਬੱਚਾ ਜਾਂ ਪਿੰਡ ਦਾ ਵਸਨੀਕ ਹੀ ਹੋਏਗਾ ਨਾ, ਉਹ ਹਾਈ ਵੈਲਿਊ ਟਾਰਗੇਟ ਨਹੀਂ ਹੈ। ਬਟ ਜੇ ਉਹ ਵੀ ਇਹਦੇ ਕਰਕੇ ਜਾਨ ਗਵਾਉਂਦਾ ਹੈਗਾ, ਜੇ ਡੈਟੋਨੇਟ ਹੋ ਜਾਂਦਾ ਇਹ ਜਾਨ ਗਵਾਉਂਦਾ ਹੈ, ਤਾਂ ਉਹਦੇ ਨਾਲ ਉਹਨਾਂ ਦਾ ਮੰਤਵ ਜਿਹੜਾ ਫਰੋਮ ਅਕਰੋਸ ਦਾ ਬਾਰਡਰ ਉਹ ਪੂਰਾ ਹੁੰਦਾ ਹੈ। ਉਹ ਮੰਤਵ ਹੈਗਾ ਨਾਕਾਮ ਤੇ ਇਸ ਕਰਕੇ ਹੈ ਕਿ ਜੀ ਅਸੀਂ ਫੜ ਲਿਆ ਹੈਗਾ, ਉਹ ਦੇਖ ਲਿਆ ਔਰ ਨੁਕਸਾਨ ਨੀ ਹੋਇਆ ਅਗਲਾ। ਔਰ ਨਾਕਾਮੀ ਜਿਹੜੀ ਹੈਗੀ ਹੈ ਉਹ ਇਹ ਕਿ ਬਈ ਇਹ ਉੱਥੋਂ ਆ ਗਿਆ ਤਾਂ ਜਿਵੇਂ ਸਾਡੇ ਟੈਕਨੋਲੋਜੀਕਲ ਐਡਵਾਂਸਮੈਂਟ ਹੋ ਚੁੱਕੀ ਹੈ, ਸਾਡੀ ਸਟੇਟ ਪੁਲਿਸ ਵੀ ਹੈ, ਇੰਟਰਨੈਸ਼ਨਲ ਏਜੰਸੀ ਆਪਣੀਆਂ ਨੈਸ਼ਨਲ ਏਜੰਸੀਸ ਵੀ ਹੈਗੀਆਂ, ਬਾਰਡਰ ਦੀ ਜਿਹੜੀ ਸਿਕਿਉਰਿਟੀ ਕਰ ਰਹੇ ਉਹਨਾਂ ਦੇ ਕੋਲੇ ਬਹੁਤ ਕੁਛ ਇਹੋ ਜਿਹਾ ਹੈਗਾ ਕਿ ਇਹਨੂੰ ਡਿਟੈਕਟ ਕਰ ਲੈਣਾ ਚਾਹੀਦਾ ਸੀਗਾ। ਕਾਊਂਟਰ ਇੰਟੈਲੀਜੈਂਸ ਬਣੀ ਇਸ ਕਰਕੇ ਹੈਗੀ ਹੈ। ਲੇਕਿਨ ਮੈਂ ਤੁਹਾਨੂੰ ਦੱਸ ਦੇਵਾਂ ਕਿ ਜਿਹੜੀ ਇਹ ਡਰੋਨ ਟੈਕਨੋਲੋਜੀ ਹੈ ਨਾ, ਇਹਦੀ ਹਜੇ ਕਾਟ, ਇਹਨੂੰ ਕਾਟ ਕਰਨ ਵਾਲੀ ਜਿਹੜੀ ਕਾਊਂਟਰ ਟੈਕਨੋਲੋਜੀ ਹੈਗੀ ਹੈ, ਉਹ ਹਲੇ ਬੇਹੱਦ ਮੁੱਢਲੀ ਸਟੇਜ ਦੇ ਵਿੱਚ ਹੈ। ਠੀਕ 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 ਤੁਸੀਂ ਉਹਨੂੰ ਜਦੋਂ ਉਹ ਡਰੋਨ ਇੱਧਰ ਆਉਂਦਾ ਹੈਗਾ, ਤੁਸੀਂ ਜਿਵੇਂ ਆਪਣਾ ਰਡਾਰ ਸਿਸਟਮ ਹੈਗਾ ਕਿ ਜਹਾਜ਼ ਉੱਡ ਪਿਆ ਤੇ ਉਹਨੂੰ ਹਵਾ ਦੇ ਵਿੱਚ ਪਤਾ ਲੱਗ ਗਿਆ, ਮੋਨੀਟਰ ਕਰ ਲਿਆ ਤੇ ਅਸੀਂ ਉਹਨੂੰ ਅਟੈਕ ਕੀਤਾ ਔਰ ਉਹਨੂੰ ਨਿਸਤਨਾਬੂਦ ਕੀਤਾ। ਬਟ ਇਹ ਚ ਪ੍ਰੋਬਲਮ ਇਹ ਆ ਰਹੀ ਹੈ ਕਿ ਇਹ ਇੰਨੀ ਨਵੀਨਤਮ ਟੈਕਨੋਲੋਜੀ ਹੈ ਕਿ ਜਦੋਂ ਡਰੋਨ ਇੱਧਰ ਆ ਜਾਂਦਾ ਹੈਗਾ, ਉਦੋਂ ਬਾਅਦ ਪਤਾ ਲੱਗਾ ਸਾਨੂੰ ਅੱਧ ਵਿਚਾਲੇ ਉਹਨੂੰ ਮੋਨੀਟਰ ਕਰਨ ਦੀ, ਉਹਨੂੰ ਟਰੈਕ ਕਰਨ ਦੀ ਟੈਕਨੋਲੋਜੀ ਹਜੇ ਸਾਡੇ। ਇਹ ਮੇਰਾ ਜਿਹੜੀ ਤੁਹਾਨੂੰ ਗੱਲ ਕਹਿ ਰਿਹਾ, ਇਹ ਮੇਰੇ ਜਿਹੜੇ ਪੁਲਿਸ ਦੇ ਵਿੱਚ ਜਿਹੜੇ ਸੰਪਰਕ ਨੇ। ਠੀਕ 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 ਹੈ, ਮੈਂ ਇਸੇ ਕਰਕੇ ਤੁਹਾਨੂੰ ਸਵਾਲ ਕਰ ਰਿਹਾ ਸੀਗਾ। ਚੰਨੀ ਸਾਹਿਬ, ਇਹ ਨਵੀਨਤਮ ਟੈਕਨੋਲੋਜੀ ਹੈ ਜਿਵੇਂ ਰਾਜੂ ਵਿਲੀਅਮ ਦੱਸਦੇ ਪਏ ਹੈ, ਉਹਦੇ ਲਈ ਸਾਨੂੰ ਹੋਰ ਕੰਮ ਕਰਨ ਦੀ ਜ਼ਰੂਰਤ ਹੈਗੀ ਹੈ ਚੰਨੀ ਸਾਹਿਬ? ਬਿਲਕੁਲ ਜ਼ਰੂਰਤ ਹੈਗੀ ਹੈ, ਕੰਮ ਹੋ ਰਿਹਾ ਹੈ। ਔਰ ਜਿਹੜਾ ਜਿਹੜੇ ਬਹੁਤ ਐਡਵਾਂਸ ਕੰਟਰੀਜ ਨੇ ਉਹਨਾਂ ਦੇ ਨਾਲ ਵੀ ਗੱਲਬਾਤ ਚੱਲ ਰਹੀ ਹੈਗੀ ਹੈ, ਔਰ ਸ਼ੋਰਟਲੀ ਵੀ ਆਰ ਗੋਇੰਗ ਟੂ ਬਾਏ ਕਾਊਂਟਰ ਕਰਨ ਵਾਸਤੇ, ਡਰੋਨਸ ਨੂੰ ਡਿਸਟਰੋਏ ਕਰਨ ਵਾਸਤੇ, ਡਰੋਨਸ ਦੀ ਡਿਟੈਕਸ਼ਨ ਵਾਸਤੇ ਉਹ ਸਾਰੀ ਜਿਹੜੀ ਸਮੱਗਰੀ ਹੈ ਉਹ ਆਏਗੀ, ਔਰ ਅਸੀਂ ਇਹਨਾਂ ਨੂੰ ਇਹੋ ਜਿਹੇ ਜਵਾਬ ਦੇਵਾਂਗੇ ਜਿਹੜਾ ਪਾਕਿਸਤਾਨ ਯਾਦ ਰੱਖੇਗਾ। ਚੰਨੀ ਸਾਹਿਬ, ਤੁਸੀਂ ਸਾਜ਼ਿਸ਼ ਨਾਕਾਮ ਮੰਨਦੇ ਹੋ, ਸਾਜ਼ਿਸ਼ ਸਫਲ ਮੰਨਦੇ ਹੋ? ਮੈਂ ਇਹ ਸਵਾਲ ਰਾਜੂ ਵਿਲੀਅਮ ਹਰਾਨੂ ਕੀਤਾ ਸੀ। ਦੇਖੋ, ਇਹ ਮੈਂ ਇਹਨਾਂ ਨਾਲ ਐਗਰੀ ਕਰਦਾ, ਇਹ ਸਾਜ਼ਿਸ਼ ਕਾਮਯਾਬ ਇਸ ਕਰਕੇ ਹੋ ਗਈ ਕਿ ਉਹ ਡਰੋਨ ਇੱਧਰ ਆ ਗਿਆ, ਨਾਕਾਮ ਇਸ ਕਰਕੇ ਹੋ ਗਈ ਕਿ ਉਹ ਐਕਸਪਲੋਰ ਨਹੀਂ ਹੋਇਆ। ਪਰ ਗੱਲ ਇਹ ਹੈ ਕਿ ਸਾਨੂੰ ਸਾਨੂੰ ਸਤਰਕ ਰਹਿਣਾ ਚਾਹੀਦਾ, ਲੋਕਾਂ ਨੂੰ ਵੀ ਰਹਿਣਾ ਚਾਹੀਦਾ, ਔਰ ਜੇ ਏਦਾਂ ਦੀ ਕੋਈ ਗੱਲ ਹੈਗੀ ਹੈ, ਇਹ ਡਰੋਨਸ ਬਹੁਤ ਲੰਬਾ ਚੌੜਾ ਸਫ਼ਰ ਨਹੀਂ ਤੈਅ ਕਰ ਸਕਦੇ, ਨਾ ਆ ਸਕਦੇ ਨੇ, ਕੋਈ ਹਾਈ ਵੈਲਿਊ ਟਾਰਗੇਟ ਨਹੀਂ ਹੋਏਗਾ। ਸਾਨੂੰ ਲੋਕਾਂ ਨੂੰ ਚਕੰਨਾ ਕਰਨ ਦੀ ਲੋੜ ਹੈ ਤਾਂ ਕਿ ਕੋਈ ਲੋਕਲ ਬੰਦੇ ਇਹਦਾ ਇਹਦੇ ਤੋਂ ਕੋਈ ਨੁਕਸਾਨ ਨਾ ਮਤਲਬ ਉਠਾਉਣ। ਬਾਕੀ ਜਿਹੜੀਆਂ ਸਾਡੀਆਂ, ਪਾਕਿਸਤਾਨ ਸਟੈਂਡਸ ਨੋ ਵੇਅਰ ਇਨ ਕੰਪੀਟੀਸ਼ਨ ਵਿਦ ਦੀ ਕੰਟਰੀ। ਚਲੋ ਠੀਕ ਹੈ, ਬਲੀਵਾਲ ਜੀ, ਤੁਸੀਂ ਹੁਣ ਲੋਕਾਂ ਨੂੰ ਕਿਵੇਂ ਅਵੇਅਰ ਕਰੋਗੇ, ਲੋਕਾਂ ਨੂੰ ਕਿਵੇਂ ਦੱਸੋਗੇ ਇਹਨਾਂ ਚੀਜ਼ਾਂ ਤੋਂ ਕਿਵੇਂ ਬਚਣਾ, ਕਿਉਂਕਿ DGP ਸਾਹਿਬ ਨੇ ਅਪੀਲ ਕੀਤੀ ਹੈ? ਦੇਖੋ, DGP ਸਾਹਿਬ ਨੇ ਜਿਹੜੀ ਅਪੀਲ ਕੀਤੀ ਹੈ, ਆਵਾਜ਼ ਆ ਰਹੀ ਹੈ ਮੇਰੀ ਜੀ? ਬਿਲਕੁਲ ਬਿਲਕੁਲ ਆ ਰਹੀ ਹੈ, ਬੋਲੋ। ਹਾਂ, DGP ਸਾਹਿਬ ਨੇ ਅਪੀਲ ਇਸੇ ਕਰਕੇ ਕੀਤੀ ਕਿ ਲੋਕਾਂ ਨੂੰ ਜਾਗਰੂਕ ਹੋਣਾ ਪੈਣਾ, ਕਿਉਂਕਿ ਜਿਵੇਂ ਚੰਨੀ ਸਾਹਿਬ ਨੇ ਕਲੀਅਰ ਕੀਤਾ ਹੈ
ਕਿ ਸਾਡੇ ਕੋਲ ਐਸੀ ਕੋਈ ਹਜੇ ਡਿਟੈਕਸ਼ਨ ਕਰਨ ਵਾਲੀ ਟੈਕਨੋਲੋਜੀ ਹੈ ਨੀ ਗੀ। ਮੈਂ ਇਸ ਤੇ ਕਿਸੇ ਸਟੇਟ ਨੂੰ ਫੇਲੂਅਰ ਕਹਾਂ ਜਾਂ ਸੈਂਟਰ ਦਾ ਫੇਲੂਅਰ ਕਹਾਂ ਜਾਂ ਕਿਸੇ ਦੀ ਕਾਮਯਾਬੀ ਕਹਾਂ, ਗੱਲ ਇਹ ਹੈ ਕਿ ਬਚਾਅ ਹੋ ਗਿਆ ਤੇ ਬਚਾਅ ਸਾਡੇ ਲੋਕਾਂ ਦਾ ਹੋਇਆ, ਚਾਹੇ ਉਹ ਸਾਡੀ ਸਟੇਟ ਪੁਲਿਸ ਨੇ ਕੀਤਾ ਤੇ ਚਾਹੇ ਦੂਜਿਆਂ ਨੇ ਕੀਤਾ ਹੁੰਦਾ, ਬਚਾਅ ਹੋਣਾ ਜ਼ਰੂਰੀ ਸੀ। ਪਰ ਆਪਾਂ ਨੂੰ ਗੱਲਾਂ ਕਰਨ ਦੀ ਬਜਾਏ ਸਮਾਨ ਖਰੀਦਣੇ ਪੈਣੇ ਨੇ, ਬਜਟ ਡਿਡਕਟ ਕਰਨ ਦੀ ਬਜਾਏ ਬਜਟ ਲਾਉਣੇ ਪੈਣੇ ਨੇ, ਹੋਰ ਜਗ੍ਹਾ ਦੀ ਜਾਏ ਇੱਧਰ ਲਾਉਣੇ ਪੈਣੇ ਆ, ਸੈਂਟਰ ਵਿਸਟਾ ਭੁੱਲ ਕੇ ਆਪਦੀ ਬਾਰਡਰ ਸਕਿਉਰਿਟੀ ਕੰਨੀ ਨੂੰ ਧਿਆਨ ਦੇਣਾ ਪੈਣਾ, ਜਿਹੜੀ ਜ਼ਰੂਰਤ ਹੈ ਅੱਜ ਦੀ ਸਮੇਂ ਦੀ ਲੋੜ ਹੈ, ਕਿਉਂਕਿ ਸਾਡਾ ਬਾਰਡਰ ਕਈ ਸੌ ਕਿਲੋਮੀਟਰ ਲੰਬਾ ਹੈ, ਜਿੱਥੇ ਇਹੀਆਂ ਜਿਹੀਆਂ ਸਾਜ਼ਿਸ਼ਾਂ ਪਹਿਲਾਂ ਵੀ ਕਰਦੇ ਰਹੇ ਆ ਲੋਕੀ ਕਰਦੇ। ਬਲੀਵਾਲ ਜੀ ਇੱਕ ਸਵਾਲ ਤੁਹਾਨੂੰ ਕਰਨਾ ਚਾਹੁੰਦਾ ਮੈਂ, ਕਿਸਾਨ ਅੰਦੋਲਨ ਬਹੁਤ ਵੱਡੇ ਪੱਧਰ ਤੇ ਇਸ ਵਕਤ ਵੀ ਚੱਲਦਾ ਪਿਆ, ਕਿਸਾਨ ਅੰਦੋਲਨ ਦੇ ਵਿਚਾਲੇ ਇਸ ਨੂੰ ਇਸ ਸਾਜ਼ਿਸ਼ ਨੂੰ ਕਾਂਗਰਸ ਪਾਰਟੀ ਕਿਸ ਨਜ਼ਰੀਏ ਨਾਲ ਦੇਖਣਾ ਚਾਹੁੰਦੀ ਹੈ? ਦੇਖੋ ਕਿਸਾਨ ਅੰਦੋਲਨ ਦਾ ਇਹਨਾਂ ਕੀ ਲੈਣ ਦੇਣ ਦੀ, ਬਿਲਕੁਲ ਲੈਣ ਦੇਣ ਕੋਈ ਨੀ, ਕਿਉਂਕਿ ਪਾਕਿਸਤਾਨ ਦੀ ਇੱਕ ਸਾਜ਼ਿਸ਼ ਹੈ। ਮੈਂ ਪਹਿਲਾਂ ਇਸੇ ਕਰਕੇ ਉਹ ਜਿਹੜੇ ਪਰਵੰਤ ਪੰਨੂ ਦਾ ਨਾਮ ਲਿਆ ਸੀਗਾ, ਤੁਸੀਂ ਉਹਨੂੰ ਕਿਹਾ ਕਿ ਇਸ ਨਾਲ ਐਂਗਲ ਨਾਲ, ਉਹ ਲੋਕ ਐਸੀਆਂ ਚਾਲਾਂ ਚੱਲਣ ਦੀ ਰੱਖਦੇ ਨੇ, ਕੋਸ਼ਿਸ਼ ਰੱਖਦੇ ਨੇ ਇੰਟਰਨੈਸ਼ਨਲ ਮੀਡੀਆ ਦੇ ਵਿੱਚ, ਨੈਸ਼ਨਲ ਮੀਡੀਆ ਦੇ ਵਿੱਚ, ਪੰਜਾਬ ਦੇ ਲੋਕਾਂ ਨੂੰ ਸਾਡੇ ਕਿਸਾਨਾਂ ਨੂੰ ਬਦਨਾਮ ਕਰਨ ਦੀਆਂ ਸਾਜ਼ਿਸ਼ਾਂ ਹੁੰਦੀਆਂ ਰਹੀਆਂ, ਇਹ ਜਗ ਜ਼ਾਹਰ ਹੈ। ਕੇਪੀ ਜੀ ਮੈਨੂੰ ਕਹਿਣ 'ਚ ਕੋਈ ਗਰੇ ਨਹੀਂ ਹੈਗਾ, ਪਰ ਸਾਡੀ ਪੁਲਿਸ ਦੀ ਕਾਮਯਾਬੀ ਇਹ ਹੈਗੀ ਹੈ ਕਿ ਇਹ ਮਡਿਊਲ ਨੂੰ ਤੋੜ ਦਿੱਤਾ ਗਿਆ। ਜਿਵੇਂ 15 ਅਗਸਤ ਤੇ ਨੈਸ਼ਨਲ ਮੀਡੀਆ ਜਿਸ ਹਿਸਾਬ ਨਾਲ ਅਫਵਾਹ ਫੈਲਾ ਰਿਹਾ, ਤੁਹਾਨੂੰ ਆਪ ਨੂੰ ਪਤਾ ਹੈਗਾ, ਆਪਾਂ ਉਹਨੂੰ ਕਾਊਂਟਰ ਕਰਦੇ ਪਏ, ਆਪਾਂ ਇਸ ਚੀਜ਼ ਦੇ ਵਿੱਚ ਨਾ ਬੈਸੀ ਤਾਂ ਚੰਗੀ ਗੱਲ। ਚਲੋ ਠੀਕ, ਮੈਂ ਇੱਕ ਮਿੰਟ ਆ ਰਿਹਾ ਰਾਜੂ ਲਿਓ, ਲਾਸਟ 'ਤੇ ਆਊਂਗਾ ਤੁਹਾਡੇ ਕੋਲ। ਅਸੀਂ ਕਲੀਅਰ, ਕਰਤਾਰਪੁਰ ਲਾਂਘੇ ਦੀ ਡਿਮਾਂਡ ਖੋਲ੍ਹਣ ਦੀ ਤੁਸੀਂ ਵੀ ਕੀਤੀ ਹੈ, SGPC ਨੇ ਵੀ ਕੀਤੀ ਹੈ, ਕੈਪਟਨ ਅਮਰਿੰਦਰ ਸਿੰਘ ਹਰਾ ਨੇ ਵੀ ਕੀਤੀ ਹੈ, ਉਹ ਡਿਮਾਂਡ ਹੈ ਜਿਹੜੀ ਹੁਣ ਉਸ 'ਤੇ ਤੁਹਾਨੂੰ ਮੁੜ ਵਿਚਾਰ ਕਰਨਾ ਪਊਗਾ ਕਲੀਅਰ ਸਾਹਿਬ, ਜਾਂ ਉਹਦਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ? KP ਜੀ ਸਾਡੇ ਗੁਰੂ ਧਾਮਾਂ ਦੇ ਦਰਸ਼ਨ ਕਰਨੇ, ਉਹ ਚੀਜ਼ ਦਾ ਇੱਕ ਜਿਹੜਾ ਟੈਰਰਿਸਟ ਐਕਟੀਵਿਟੀ ਹੈ, ਇਹਨੂੰ ਮੈਂ ਉਹਦੇ ਨਾਲ ਨਹੀਂ ਜੋੜੂੰਗਾ ਬਿਲਕੁਲ ਵੀ। ਉਹ ਸਾਡੀ ਸਦੀਆਂ ਤੋਂ ਅਰਦਾਸ ਚੱਲੀ ਆ ਰਹੀ ਔਰ ਉਹਨੂੰ ਅਰਦਾਸ ਨੂੰ ਬੂਰ ਪਿਆ, ਸੋ ਲਾਂਘੇ ਨੂੰ ਇਹ ਚੀਜ਼ ਦੇ ਨਾਲ ਜੋੜ ਕੇ ਦੇਖਣਾ ਮੈਂ ਨਹੀਂ ਮੰਨਦਾ। ਪਰ ਮੈਂ ਇੱਕ ਚੀਜ਼ ਉਰੇ ਜ਼ਰੂਰ ਕਹਿਣੀ ਚਾਹੁੰਦਾ ਕਿ ਕਿੰਨੇ ਹੋਰ ਦੇਸ਼ ਨੇ ਜਿੱਥੇ ਆਪਸ ਦੇ ਵਿੱਚ ਐਸੇ ਰਿਸ਼ਤੇ ਨੇ, ਜਿੱਥੇ ਲਾਂਘੇ ਵੀ ਖੁੱਲੇ ਹੋਏ ਨੇ। ਇਹ ਤਾਂ ਇੱਕ ਅਗਰ ਮੁਲਕ ਦੀ ਮਾੜੀ ਨੀਤੀ ਹੈ, ਇੱਕ ਮੁਲਕ ਦੀ ਮਾੜੀ ਮਾਨਸਿਕਤਾ ਜਿਹੜਾ ਕਿ ਪੰਜਾਬ ਨੂੰ ਡਿਸਟਰਬ ਕਰਨਾ ਚਾਹੁੰਦਾ ਹੈ, ਤਾਂ ਇੱਕ ਡਿਫਰੈਂਟ ਇਸ਼ੂ ਹੈ। ਪਰ ਮੈਂ ਜਿੱਦਾਂ ਵਾਰ ਵਾਰ ਕਿਹਾ ਕਿ ਸਾਡੀ ਫੌਜ ਬੜੀ ਸਕਸ਼ਮ ਹੈ, ਉਹ ਵਧੀਆ ਮੂੰਹ ਤੋੜੇ ਦਾ ਜਵਾਬ ਦੇਣ ਲਈ ਅੱਜ ਵੀ ਤਿਆਰ ਹੈ। ਔਰ ਇੱਕ ਸਵਾਲ ਜਿਹੜਾ ਤੁਸੀਂ ਵਾਰ ਵਾਰ ਕਰ ਰਹੇ ਸੀ, ਤੁਸੀਂ ਸਭ ਨੂੰ ਇਹ ਸਵਾਲ ਕੀਤਾ ਕਿ ਕੀ ਇਹ ਸਾਜ਼ਿਸ਼ ਕਾਮਯਾਬ ਹੋਈ ਕਿ ਨਾਕਾਮ ਹੋਈ। ਮੈਂ KP ਜੀ ਇਹ ਸਮਝਦਾ ਕਿ ਪਹਿਲੀ ਗੱਲ ਤਾਂ ਹਾਈ ਰਿਸਕ ਟਾਰਗੇਟ ਦਾ ਆਪਾਂ ਨੂੰ, ਤੁਸੀਂ ਦੇਖਿਆ ਹੋਣਾ ਜਿੱਥੇ ਵੀ ਕਿਤੇ ਬਲਾਸਟ ਹੁੰਦੇ ਨੇ ਆਮ ਜਨਤਾ ਮਰਦੀ ਆ, ਉੱਥੇ ਹਾਈ ਰਿਸਕ ਟਾਰਗੇਟ ਇਹਦੇ ਨਾਲ ਬਹੁਤ ਘੱਟ ਇਫੈਕਟ ਹੁੰਦੇ ਨੇ। ਸੋ ਕਿਤੇ ਨਾ ਕਿਤੇ ਦੇਖਣ ਵਾਲੀ ਗੱਲ ਇਹ ਹੈ ਕਿ ਇਸ ਤੋਂ ਅੱਗੇ ਕਿੱਥੇ ਜਾਣਾ ਸੀ। ਡਰੋਨ ਤਾਂ ਇਹਨੂੰ ਡ੍ਰੌਪ ਕਰਕੇ ਚਲਾ ਗਿਆ, ਉਰੇ ਵੀ ਬਹੁਤ ਐਸੇ ਮਾੜੇ ਐਲੀਮੈਂਟ ਹੈ ਜਿਨ੍ਹਾਂ ਨੇ ਇਹਨੂੰ ਅੱਗੇ ਚੱਕ ਕੇ ਟਰਾਂਸਪੋਰਟ ਕਰ ਦੇਣਾ ਸੀਗਾ। ਸੋ ਇੱਕ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਜਿਹੜਾ ਸਟੇਟ ਸਰਕਾਰ ਲਈ ਵੀ ਔਰ ਸਾਡੀ ਫੌਜ ਲਈ ਵੀ, ਦੋਨਾਂ ਲਈ ਬਹੁਤ ਵੱਡਾ ਚਿੰਤਾ ਦਾ ਵਿਸ਼ਾ। ਤੁਸੀਂ ਇਸ ਨੂੰ ਕਿਸਾਨ ਅੰਦੋਲਨ ਨਾਲ ਜੋੜ ਕੇ ਦੇਖਣਾ ਚਾਹੁੰਦੇ ਹੋ? ਨਹੀਂ, ਬਿਲਕੁਲ ਵੀ ਨਹੀਂ। ਇਹ ਕੋਈ ਅੱਜ ਹੋਣ ਲੱਗਾ, ਕਿਸਾਨ ਅੰਦੋਲਨ ਤਾਂ 8 ਮਹੀਨੇ ਤੋਂ ਹੋ ਰਿਹਾ। ਚਲੋ, ਇਹ ਚੀਜ਼ਾਂ ਤਾਂ ਸਦੀਆਂ ਤੋਂ ਚੱਲੀਆਂ ਆ ਰਹੀਆਂ ਉਰੇ। ਚਲੋ ਰਾਜੂ ਵੀਲੀਅਮ, ਲਾਸਟ ਕਮੈਂਟ, ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਬੋਲੋ। ਮੈਂ ਦੇਖੋ ਇੱਕ ਬੜੀ ਸਧਾਰਨ ਜੀ ਗੱਲ ਹੈਗੀ ਹੈ ਕਿ ਜਿਹੜਾ ਟੈਰਰਿਜ਼ਮ ਹੈ ਨਾ, ਟੈਰਰਿਜ਼ਮ ਬਾਏ ਡੈਫੀਨੇਸ਼ਨ ਇਹਦਾ ਮਤਲਬ ਹੈਗਾ ਸਹਿਮ ਕ੍ਰੀਏਟ ਕਰਨਾ। ਠੀਕ ਹੈ ਜੀ, ਉਹ ਚਾਹੇ ਕਿਸੇ ਇੱਕ ਦੀ ਕਿਲਿੰਗ ਕਰ, ਉਹਦੇ ਚ ਹਮੇਸ਼ਾ ਹੀ ਉਹ ਇੱਕ ਸਰਪ੍ਰਾਈਜ਼ ਐਲੀਮੈਂਟ ਹੁੰਦਾ ਹੈਗਾ ਕਿ ਲੋਕਾਂ ਨੂੰ ਐ ਲੱਗੇ ਵੀ ਜੇ ਫਲਾਨੀ ਥਾਂ ਤੇ ਉੱਥੇ ਐ ਹੋ ਗਿਆ ਤੇ ਕੱਲ ਨੂੰ ਸਾਡੇ ਨਾਲ ਐ ਹੋ ਜਾਵੇ। ਤਾਂ ਇਹ ਸਹਿਮ ਜਿਹੜਾ ਹੈਗਾ ਕ੍ਰੀਏਟ ਕਰਨਾ, ਇਹ ਬੇਸਿਕ ਇਹਦਾ ਕਨਸੈਪਟ ਹੁੰਦਾ ਹੈਗਾ ਜਦੋਂ ਵੀ ਕੋਈ ਤਾਕਤਾਂ ਇਹ ਇਸ ਤਰ੍ਹਾਂ ਦੇ ਐਕਟ ਕਰਦੀਆਂ, ਐਕਸ਼ਨ ਕਰਦੀਆਂ। ਔਰ ਜਿਹੜੀ ਬੜੀ ਇੰਪੋਰਟੈਂਟ ਗੱਲ ਬਲੀਵਾਲ ਜੀ ਨੇ ਕਰੀ ਹੈ ਔਰ ਜਿਹੜੀ DGP ਨੇ ਵੀ ਕਹੀ ਹੈਗੀ ਹੈ, ਪੰਜਾਬ DGP ਨੇ, ਕਿ ਜੀ ਮੈਂ ਜਦੋਂ ਉਹਨਾਂ ਨੇ CM ਸਾਹਿਬ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਇਹ ਤੁਸੀਂ ਪ੍ਰੈਸ ਕਾਨਫਰੰਸ ਕਰੋ ਤੇ ਲੋਕਾਂ ਨੂੰ ਦੱਸੋ ਜਾਗਰੂਕ ਕਰਨਾ। ਹੁਣ ਤੁਸੀਂ ਇਸ ਪਰਟੀਕੁਲਰ ਕੇਸ ਦੇ ਵਿੱਚ ਮੈਂ ਤੁਹਾਨੂੰ ਦੱਸਦਾ ਕੀ ਹੋਇਆ ਕਿ ਪਿੰਡ ਦਾ ਇੱਕ ਸਾਬਕਾ ਸਰਪੰਚ ਹੈ ਬੱਚੀਵਿੰਡ ਪਿੰਡ, ਇਹ 3 ਕਿਲੋਮੀਟਰ ਹੈ ਬਾਰਡਰ ਤੋਂ। ਉਸ ਬੰਦੇ ਨੇ ਉਹਨੇ ਸਵੇਰੇ 9 ਵਜੇ ਦੇ ਕਰੀਬ ਜਿਹੜਾ ਹੈਗਾ ਪੁਲਿਸ ਨੂੰ ਇਨਫੋਰਮ ਕੀਤਾ ਕਿ ਜੀ ਰਾਤ ਨੂੰ 12:30 ਮੈਨੂੰ ਕੋਈ ਏਦਾਂ ਕੋਈ ਚੀਜ਼ ਦੇ ਡਿੱਗਣ ਦੀ ਆਵਾਜ਼ ਆਈ ਹੈ। ਔਰ ਉਸ ਤੇ 8 ਜਾਂ 9 ਘੰਟੇ ਦੇ ਸਰਚ ਆਪਰੇਸ਼ਨ ਤੋਂ ਬਾਅਦ ਇਹ ਕਨਸਾਈਨਮੈਂਟ ਰਿਕਵਰ ਹੋਈ ਹੈ ਬੈੜਵਾਲ ਪਿੰਡ, ਜਿਹੜਾ ਕਿ ਕੋਈ 1.5-2 ਕਿਲੋਮੀਟਰ ਹੈ ਬੱਚੀ ਪਿੰਡ ਤੋਂ, ਜਿੱਥੋਂ ਦੇ ਸਾਬਕਾ ਸਰਪੰਚ ਨੇ
ਇਹਦਾ ਮਤਲਬ ਇਹ ਹੈਗਾ ਹੈ ਕਿ ਇਹ ਜਿਹੜੀ ਇਨਫੋਰਮੇਸ਼ਨ ਹੈ ਇਹ ਡਾਇਰੈਕਟ ਸਿਕਿਉਰਿਟੀ ਏਜੰਸੀਜ਼ ਨੂੰ ਪੁਲਿਸ ਨੂੰ ਨਹੀਂ ਮਿਲੀ, ਇਹ ਲੋਕਾਂ ਨੂੰ ਮਿਲੀ ਹੈ। ਇੱਕ ਸਾਬਕਾ ਸਰਪੰਚ ਹੈ, ਉਹ ਇੰਨਾ ਕੁ ਮਤਲਬ ਵੀ ਅਲਰਟ ਸੀਗਾ ਕਿ ਉਹਨੇ ਇਹ ਸੂਚਨਾ ਦਿੱਤੀ ਤਾਂ ਇਹ ਐਕਟ ਹੋਇਆ। ਸੋ ਕਹਿਣ ਦਾ ਮਤਲਬ ਹੈਗਾ ਕਿ ਇਹ ਇਹ ਘਟਨਾਵਾਂ ਰੁਕਣੀਆਂ ਨਹੀਂ ਹੈਗੀਆਂ। ਇੱਥੇ ਇੱਕੋ ਇੱਕ ਤਰੀਕਾ ਹੈ ਕਿ ਜਿਹੜੇ ਲੋਕ ਹੈ ਉਹਨਾਂ ਨੂੰ ਜਾਗਰੂਕ ਕੀਤਾ ਜਾਵੇ। ਔਰ ਇੱਕ ਲਾਸਟ ਇੰਪੋਰਟੈਂਟ ਗੱਲ ਮੈਂ ਕਹਿਣਾ ਚਾਹੁੰਦਾ ਇਹ ਹੈਗੀ ਹੈ, ਆਪਾਂ ਕਹਿੰਦੇ ਹਾਂ ਵੀ ਪੰਜਾਬ 'ਚ ਐ ਹੋਜੂ, ਪੰਜਾਬ 'ਚ ਦੇਖੋ ਪੰਜਾਬ 'ਚ ਕੁਛ ਨਹੀਂ ਹੋਣ ਵਾਲਾ ਇਹਨਾਂ ਚੀਜ਼ਾਂ ਨਾਲ। ਠੀਕ, ਹੁਣ ਅਸੀਂ ਆਦੀ ਹੋ ਗਏ ਹਾਂ, ਸਾਨੂੰ ਸਮਝ ਲੱਗ ਗਈ ਹੈਗੀ ਹੈ। ਠੀਕ ਹੈ ਰਾਜੀ, ਇੱਕ ਆਖਰੀ ਸਵਾਲ ਰਾਜੀ ਵੀਲੇ, ਇੱਕ ਆਖਰੀ ਸਵਾਲ, ਆਖਰੀ ਸਵਾਲ, ਕਦੀ ਨਾ ਤਾਂ ਇੱਥੇ ਕਮਿਊਨਲ ਤੇ ਨਾ ਨੈਸ਼ਨਲਿਜ਼ਮ ਦੇ ਉਹਦੇ ਤੇ ਕੋਈ ਲੋਕ ਸਾਡੇ ਕੰਪਰੋਮਾਈਜ਼ ਕਿਸੇ ਦੇ। ਰਾਜੀ ਵੀਲੇ ਇੱਕ ਆਖਰੀ ਸਵਾਲ, ਜੇ ਤੁਸੀਂ ਕਹਿ ਰਹੇ ਹੋ ਕਿ ਟੈਰਰ ਦਾ ਕੰਮ ਹੁੰਦਾ ਸਹਿਮ ਕ੍ਰੀਏਟ ਕਰਨਾ, ਕੀ ਸਾਡਾ ਮੀਡੀਆ ਉਸ ਸਹਿਮ ਕ੍ਰੀਏਟ ਕਰਨ ਦੇ ਵਿੱਚ ਉਸ ਨੂੰ ਵਧਾਉਣ ਦੇ ਵਿੱਚ ਯੋਗਦਾਨ ਤਾਂ ਨਹੀਂ ਪਾ ਰਿਹਾ ਰਾਜੂ ਵਿਲੀਅਮ? ਜਿਹੜਾ ਮੀਡੀਆ ਹੈ ਉਹਦਾ, ਜੇ ਤਾਂ ਮੀਡੀਆ ਤਹੱਮਲ ਦੇ ਨਾਲ ਇਤਮਾਨ ਨਾਲ ਜਦੋਂ ਤੱਕ ਤੱਥ ਸਾਹਮਣੇ ਨਹੀਂ ਆਉਂਦੇ ਕਿਸੇ ਕੰਪੀਟੈਂਟ ਅਥਾਰਟੀ ਤੋਂ, ਜਿਵੇਂ DGP ਪੰਜਾਬ ਨੇ ਕਿਹਾ ਹੈਗਾ, ਉਦੋਂ ਤੱਕ ਉਹਨਾਂ ਨੂੰ ਆਪਣਾ ਕੋਈ ਓਪੀਨੀਅਨ ਜਿਹੜਾ ਹੈਗਾ ਸਬਜੈਕਟਿਵ ਰਿਪੋਰਟਿੰਗ ਨਹੀਂ ਕਰਨੀ ਚਾਹੀਦੀ ਆਪਣੇ ਵੱਲੋਂ ਜਦੋਂ ਤੱਕ। ਔਰ ਇਹੋ ਜਿਹੇ ਮਾਮਲਿਆਂ ਦੀ ਰਿਪੋਰਟਿੰਗ 'ਚ ਮੀਡੀਆ ਨੂੰ ਤੱਥਾਂ ਤੋਂ ਬਾਹਰ ਬਿਲਕੁਲ ਨਹੀਂ ਜਾਣਾ ਚਾਹੀਦਾ ਗਾ। ਔਰ ਜੇ ਉਹ ਇੱਦਾਂ ਕਰਦੇ ਹੈ ਤਾਂ ਫਿਰ ਅਸੀਂ ਉਹੀ ਕੰਮ ਕਰ ਰਹੇ ਹਾਂ ਜੋ ਬਾਰਡਰ ਤੋਂ ਬਾਹਰ ਦੀਆਂ ਭਰਾ ਪੇਟੀਆਂ ਤਾਕਤਾਂ ਕਰ ਰਹੀਆਂ, ਉਹੀ ਅਸੀਂ ਨਾਕਾਮ ਹੋਈ ਹੈ, ਸਾਜਿਸ਼ ਸਫਲ ਹੋਈ ਹੈ, ਉਸਦਾ ਜਿਹੜਾ ਸਾਰਾ ਵਰਤਾਂਤ ਹੈ ਉਹ ਇਹਨਾਂ ਨੇ ਦੱਸਤਾ ਸਾਰੇ ਪੈਨਲਿਸਟ ਨੇ। ਜੋ ਰਾਜੂ ਵਿਲੀਅਮ ਹੋਰਾਂ ਨੇ ਅਖੀਰ ਵਿੱਚ ਗੱਲ ਕਹੀ ਹੈਗੀ ਹੈ, ਟੈਰਰ ਦਾ ਕੰਮ ਹੈ ਜਿਹੜਾ ਸਹਿਮ ਕ੍ਰੀਏਟ ਕਰਨਾ, ਉਹ ਸਹਿਮ ਕ੍ਰੀਏਟ ਕਰਨ ਦੇ ਵਿੱਚ ਜੇ ਸਾਡਾ ਮੀਡੀਆ ਸਹੀ ਭੂਮਿਕਾ ਨਿਭਾਊਗਾ ਤਾਂ ਫਿਰ ਲੋਕ ਜਾਗਰੂਕ ਹੋਣਗੇ, ਲੋਕ ਸਹਿਮਣਗੇ ਨਹੀਂ। ਅਤੇ ਸਵਾਲ ਇਹੀ ਹੈ, ਜੇ ਲੋਕਾਂ ਨੂੰ ਸਹਿਮ ਦਿਵਾਉਣਾ ਫਿਰ ਰੌਲਾ ਪਾਈ ਚੱਲੋ, ਜੇ ਤੱਥਾਂ ਆਧਾਰ 'ਤੇ ਰਿਪੋਰਟਿੰਗ ਕੀਤੀ ਜਾਊਗੀ ਤੱਥਾਂ ਆਧਾਰ 'ਤੇ ਰਿਪੋਰਟਿੰਗ। ਇਹ ਕਹਿੰਦੀ ਹੈ ਕਿ ਸਾਬਕਾ ਸਰਪੰਚ ਨੇ ਦੱਸਿਆ ਸੀਗਾ, ਇਹਦਾ ਮਤਲਬ ਲੋਕ ਜਾਗਰੂਕ ਹੈ ਅਤੇ ਲੋਕਾਂ ਨੂੰ ਹੋਰ ਜਾਗਰੂਕਤਾ ਜ਼ਰੂਰਤ ਹੈਗੀ ਹੈ ਜੇ ਸਾਡਾ ਮੀਡੀਆ ਭਾਈਚਾਰਾ ਅਤੇ ਸਾਡਾ ਜਿਹੜਾ ਪੂਰਾ ਸੁਰੱਖਿਆ ਬੰਦੋਬਸਤ ਹੈ ਉਸ ਤਰੀਕੇ ਨਾਲ ਕੰਮ ਕਰੇਗਾ, ਨਹੀਂ ਤਾਂ ਫਿਰ ਅਸੀਂ ਲੋਕਾਂ ਨੂੰ ਡਰੋਨ ਦੇ ਵਿੱਚ ਹੀ ਕਾਮਯਾਬ ਹੋਵਾਂਗੇ। ਡਰੋਨ ਆ ਜਿਹੜਾ ਉਹ ਡਰੋਨ ਦਾ ਕੰਮ ਕਰਦਾ, ਡਰੋਨ ਦੇ ਖਿਲਾਫ ਤਕਨੀਕ ਦੀ ਲੋੜ ਹੈਗੀ ਹੈ, ਡਰੋਨ ਦੀ ਲੋੜ ਨਹੀਂ ਹੈਗੀ ਲੋਕਾਂ ਨੂੰ। ਬਹੁਤ ਧੰਨਵਾਦ।